जस टीवी देख रहे हो तुसीं, मैं केपी सिंह टू द पॉइंट तुहाडा सब का स्वागत करदा। खुशहाल पंजाब कदे शब्द सुनदा सी मैं बचपन दे विच, पर उस बचपने तो बाद हुण बजट जदों पेश हुंदा उहदे खुशहाल शब्द दे लई प्लान तैयार किया जाता है। इस बजट दे विच वी खुशहाल शब्द का इस्तेमाल किया जा रहा है, पर पंजाब उस बजट की तलाश विच है, उस बजट की भाल विच है जिहदे विचों खुशहाल पंजाब वापस आ सके। पर पंजाब लिए पैड़ा बड़ा औखा लगता पिया। मनप्रीत सिंह बादल ने जो पहला बजट पेश किया इस सरकार का, उदों क्या सीगा कि जो मैं जाऊँगा तो उदों पंजाब नू इस मुहाने ते खड़ा करके जाऊँगा जिथे पंजाब ये कहेगा कि असी वापसी वल आ रहे हैं। पर जिहड़ा हुण बजट पेश होया उहदे विच कहा गया कि प्रो पुअर पीपल, प्रो फार्मर, प्रो वूमैन, इस सारियां गल्लां इच कीतियां जा रही हैं। पर विरोधियों ने कहा कि बजट आम लोगों लई नहीं, ये चोण वरे का बजट है, तो प्रशांत किशोर खरा ने तैयार किया। बहुत सारे सवाल उठ रहे हैं, असी इको सवाल पूछांगे क्योंकि सवाल पंजाब दा है, बजट चो पंजाब दे पल्ले की पिया। चर्चा नूं अगे वधाईए, उस तो पहला सुन लीए मनप्रीत सिंह बादल हरा ने की किया ते विरोधी सियासतदान की कह रहे। यार मैं देखो जिस तरह मैं कहा कि दो दो सवाल सी मेरे अगे, एक तो पंजाब दियां जिहड़ियां कमिटेड लाइबिलिटीज़ सीगियां, एक कमिटेड लाइबिलिटीज़ पांच साल इन्हां ते असीं खरे उतर सकीए। दूसरा सी कि पंजाब दी जिहड़ी डिग्निटी है कि सानू किसे दे अगे हाथ ते गोडे ना रगड़ने पैण, आई बीन एबल टू डू दैट। यू नो असीं सारियां कमिटेड अपनियां लाइबिलिटीज़ बड़ी इज्जत नाल असीं मीट कीतियां, लोकां दियां जो साढ़े ते आसां उम्मीदां सी असीं उहदे ते भी खरे उतरे हैं। और मेरा नहीं ख्याल कि वो जिहड़ा तुसीं कहा कि वो जिहड़ा शेर तुसीं अलामा साहब दा पढ़िया कि तुझे भी पता नहीं, मैं शेर भुल गया, असल उम्र दे उस हिस्से च पिरोना एक ही तस्बी में इन बिखरे हुए दानों का, अगर मुश्किल है तो इस मुश्किल को आसान करके छोड़ूंगा। देखिए आज पंजाब में, पंजाब की विधानसभा में पंजाब के फाइनेंस मिनिस्टर ने प्रशांत किशोर द्वारा तैयार किया एक झूठ का बुलंदा पेश किया। कहने को तो बजट है पर लेकिन वो मैं समझता हूँ कि प्रशांत किशोर की टीम द्वारा एक बहुत बड़ा गप, बहुत बड़ा झूठ, बहुत बड़ा फ्रॉड का पलंदा पंजाब की विधानसभा में पेश किया गया। पंजाब के लोगों के साथ 2017 में वादा था कि घर घर रोजगार देंगे, पंजाब के लोगों के साथ वादा था कि किसान का कर्ज माफ करेंगे, पंजाब के दलितों के साथ वादा था कि आपको 2500 रुपए पेंशन मिलेगी, 5 मरले के प्लांट मिलेंगे, आपको घर बना के देंगे। पिछले बजट दियां तजवीजां तां लागू नहीं हुई ना, उस तो पिछलियां हुई जेड़ा सच की गल अंदर रखे उन्हों सैक्टर 3 के पुलिस थाने च, जेड़ा झूठ सुने वो अंदर। किसानी कर्जे वास्ते कोई पैसे नहीं, इस तरह जो लोगों नाल वायदे से बिजली के दर की घटाने की कोई गल नहीं, इस तरह जेडे होर सुख सहूलत सी अद्धे वायदे हुण ताजे ताजे कहते हैं कि असी जी पेंशन वधा देंगे, पेंशन तो 2000 वायदा किया कहते जुलाई तो वधावे। देखो एक गल कहो, अज का दिन कला टपा के लोगों के मसले हल नहीं, उन्हें पिछले बजट से जिन्हें ऐलान से वो नहीं अज तक लागू हो। सरकार का बजट जिन्ना वड्डा रूला सी उड्डा ही वड्डा झूठ और वादा खिलाफी वाला बजट है। कहते जी चुनावी बजट का पटारा आएगा और पटारे च लोकां से वड्डे वड्डे स्कीमां होंगे, पटारा खाली और खोखला। चुनावी बजट का पटारा भी खाली निकलिया, वादा खिलाफी का बजट है, आखिरी बजट है और हार नूं सामने देख के बनाया बजट है, टोटल फेल बजट है। ਵੱਡਾ ਸਵਾਲ ਇੱਕੋ ਪੁੱਛਿਆ ਜਾਵੇਗਾ ਇਸ ਚਰਚਾ ਦੇ ਵਿੱਚ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ ਕਰਜ਼ੇ 'ਚ ਡੁੱਬੇ ਪੰਜਾਬ ਨੂੰ ਮਨਪ੍ਰੀਤ ਸਿੰਘ ਬਾਦਲ ਦੇ ਆਖਰੀ ਬਜਟ ਨੇ ਕਿੰਨਾ ਬਚਾਇਆ। ਇਸੇ ਸਵਾਲ 'ਤੇ ਚਰਚਾ ਕਰਾਂਗੇ, ਪੈਨਲ ਸਾਡਾ ਮੌਜੂਦ ਹੈ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਡਾਕਟਰ ਰਾਜੀਵ ਖੋਸਲਾ ਇਕਨੋਮਿਸਟ ਨੇ ਅਤੇ ਡਾਕਟਰ ਰਾਜੀਵ ਖੋਸਲਾ ਅਰਥਸ਼ਾਸਤਰ ਦੀ ਪੜ੍ਹਾਈ ਬੱਚਿਆਂ ਨੂੰ ਕਰਵਾਉਂਦੇ ਆ ਅਤੇ ਉਹਨਾਂ ਨੂੰ ਦੱਸਦੇ ਆ ਕਿ ਪੈਟਰੋਲ ਡੀਜ਼ਲ ਦੀ ਮਹਿੰਗਾਈ ਦਾ ਮਤਲਬ ਕੀ ਹੁੰਦਾ ਅਤੇ ਜਦੋਂ ਔਖੇ ਔਖੇ ਸ਼ਬਦ ਪੜ੍ਹਾਉਂਦੇ ਆ, ਮੈਂ ਉਹ ਸ਼ਬਦ ਨਹੀਂ ਵਰਤੂੰਗਾ, ਉਹ ਦੱਸਦੇ ਆ ਕਿ ਕਰਜ਼ਾ ਸਾਡੇ 'ਤੇ ਕਿੰਨਾ ਚੜਿਆ ਅਤੇ ਜਦੋਂ ਇੱਕ ਬੱਚਾ ਜੰਮਦਾ ਪੰਜਾਬ 'ਚ ਉਹ ਕਰਜ਼ੇ ਦੀ ਪੰਡ ਕਿੰਨੀ ਲੈ ਕੇ ਜੰਮਦਾ, ਉਹ ਖੋਸਲਾ ਸਾਹਿਬ ਉਹ ਸਾਰੇ ਅੰਕੜੇ ਦੱਸਦੇ ਆ। ਪਰ ਪੰਜਾਬ ਨੂੰ ਤਾਂ ਇਹ ਪਤਾ
कि आंकड़िया नाल नहीं जमीन ते की हैगा उनका जवाब सानू चाहिए। डॉक्टर राजीव खोसला का बहुत तजर्बा तकरीबन 17-18 साल हो गए उन्होंने पढ़ाउंदिया नू। डॉक्टर राजीव खोसला तुहाडा बहुत स्वागत है सर। डॉक्टर पहला गर्ग ये पिंडां विच जांदे आ ते पिंडां तों वो सारा कुछ लैके आउंदे आ कि जमीन बचाई किवें जावे, तो इस लिए इन्हां तों सवाल असीं यही पुछना कि पिंड बचाओ पंजाब बचाओ वाली मुहिम है जिहड़ी वो इस बजट दे विच उहदा असर दिखदा पिया कि नहीं दिखदा पिया, खेती खेत मजदूर कामे मजदूर मुलाजम उन्हां दे वास्ते कुछ है कि नहीं है, असल विच इन्हां दी जिहड़ी महारत हैगी वह सेहत सिक्ख्या से बहुत ज़्यादा महारत है इन्हों की, तो इस करके इन्होंने सद्या। डॉक्टर पहला गर्ग साबका रजिस्ट्रार ने बाफरी यूनिवर्सिटी ऑफ हेल्थ साइंसिस से बहुत सारे आर्टिकल लिखते हैं किताबा लिख चुके हैं। डॉक्टर पहला गर्ग तुहाडा बहुत स्वागत है सर। शुक्रिया जी, बहुत बहुत। अमनप्रीत सिंह गिल ए पोलिटिका एनलिस्ट की भूमिका में होंगे, तो अमनप्रीत सिंह गिल नूं पंजाब की पॉलिटिक्स बारे बहुत चंगी तरह पता, तो बड़ी मन्यूटली उनते खोजा भी करते हैं। नॉन कांग्रेस पॉलिटिक्स इन पंजाब इन्हों की बड़ी चर्चित किताब हैगी है, तो जदों इकनोमिक्स की गल न पोलीटल साइंस में समझना हो उदो अमनप्रीत गिल हर की जरूरत पैंती है, इस करके उन्होंने सद्या। गिल साहब तुहाडा भी बहुत स्वागत है जी। बहुत धन्यवाद जी। सब तो पहला सवाल डॉक्टर राजीव खोसला तुम्हें करना चाहूँगा। डॉक्टर राजीव खोसला इस बजट बारे ये मन के चलियो कि मैनू कुछ नहीं पता, तुसी दसना डॉक्टर राजीव खोसला ये बजट चोन बजट है जां कैप्टन अमरिंदर सिंह दे मैनीफेस्टो वाला वो बजट है जिहड़े वादे पहले साल च किए गए सीगे ते पूरे करन वास्ते हुण जुलाई महीना चुन लिया, क्योंकि बादल साहब वार वार कह रहे सी 1 जुलाई। सर इत्थों समझा दो जुलाई तो अगला जिहड़ा फरवरी मार्च तक का दौर है किवें पूरा हुंदा दिखाई दिंदा तुहानूं। खोसला साहब देखो जी, इस बजट नूं लैके पहली चीज तो बड़ी क्लीयर होंदी है जिहड़ी भी इंटेंशन जरूर मनप्रीत बादल जी ने दिखाई है कुछ करन दी, सोशल सैक्टर नूं लैके जिद्दां तुसीं भी गल कीती है बई भावें एग्रीकल्चर का विशा होवे भावें सोशल सैक्टर नूं लैके गल कीती है विमेन नूं लैके गल कीती है, उन्होंने सारे एस्पेक्ट्स नूं छेड़िया, एक चीज तो सानू यह देखनी पेगी ए पर जिहड़ी हिंडरेंस आएगी इहदे च ऑब्सट्रक्शन जिहड़ी आ सकती है जिहनू लैके खदशा उठता है ਉਹ ਹੈ ਮਾਲੀਏ ਨੂੰ। ਉਹਨਾਂ ਨੇ ਬੜਾ ਸਮਾਰਟਲੀ ਅੱਜ ਜਦੋਂ ਬਜਟ ਪੇਸ਼ ਕੀਤਾ ਨਾ ਉਸ ਵੇਲੇ ਉਹਨਾਂ ਨੇ ਜਿਹੜੀਆਂ ਫਿਗਰਸ ਦੇ ਨਾਲ ਕੰਪੈਰੀਜ਼ਨ ਕੀਤਾ ਜੀ ਜੀ ਉਹ ਜਿਹੜਾ ਕੰਪੈਰੀਜ਼ਨ ਸੀ ਉਹਨਾਂ ਨੇ 2016-17 ਦੀਆਂ ਫਿਗਰਸ ਦੇ ਨਾਲ ਕਰਨਾ ਸ਼ੁਰੂ ਕਰਤਾ। ਮੈਂ ਬੜਾ ਮਾਈਨਿਊਟਲੀ ਇਸ ਪੁਆਇੰਟ ਨੂੰ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਜਿਹੜਾ ਕੰਪੈਰੀਜ਼ਨ ਕੀਤਾ ਉਹ ਇਸ ਬਜਟ ਦਾ, ਕਿਉਂਕਿ ਪਿਛਲੇ ਸਾਲ ਦੇ ਹਿਸਾਬ ਨਾਲ ਨਹੀਂ ਕੀਤਾ। ਨਾਰਮਲੀ ਕੀ ਹੁੰਦਾ ਅਸੀਂ ਇੱਕ ਪਿਛਲੇ ਸਾਲ ਦੇ ਨਾਲ ਕਰਦੇ ਹਾਂ, ਚਾਹੇ ਉਹ ਯੂਨੀਅਨ ਫਾਈਨਾਂਸ ਮਿਨਿਸਟਰ ਹੋਣ ਭਾਵੇਂ ਉਹ ਸਟੇਟ ਦੇ ਫਾਈਨਾਂਸ ਮਿਨਿਸਟਰ ਹੋਣ, ਉਹ ਪਿਛਲੇ ਸਾਲ ਦੇ ਨਾਲ ਕਰਦੇ ਹਾਂ। ਇਹਨਾਂ ਨੇ 4 ਸਾਲ ਪਹਿਲਾਂ ਦੀ ਗੱਲ ਕਰਨੀ ਸ਼ੁਰੂ ਕਰਤੀ। ਜਿਹੜਾ ਬਜਟ ਦੇ ਜਿੰਨੇ ਵੀ ਅੰਕੜੇ ਉਹਨਾਂ ਨੇ ਖਾਸ ਕਰਕੇ ਫਿਸਕਲ ਮੈਨੇਜਮੈਂਟ ਨੂੰ ਲੈ ਕੇ ਜਿੰਨੇ ਅੰਕੜੇ ਸ਼ੋਅ ਕੀਤੇ ਹੈ, ਮੈਂ ਉਦਾਹਰਣ ਦੇ ਤੌਰ ਤੇ ਗੱਲ ਕਰਨਾ ਚਾਹੁੰਦਾ ਜੀ। ਫਾਈਨਾਂਸ ਮਿਨਿਸਟਰ ਨੇ ਗੱਲ ਕੀਤੀ ਵੀ ਟੋਟਲ ਰਿਸਿਪਟ ਸਾਡੇ ਕੋਲ ਜਿਹੜੀਆਂ ਨੇ ਉਹ ਸਾਡੇ ਕੋਲ ਕਹਿੰਦੇ ਜੀ 98.52% ਆਲਮੋਸਟ ਡਬਲ ਹੋ ਗਈਆਂ। ਕਹਿੰਦੇ ਜੀ 2016-17 ਚ ਸਾਡੇ ਕੋਲ 47,985 ਕਰੋੜ ਦੀਆਂ ਟੋਟਲ ਮਾਲੀਆ ਇਕੱਠਾ ਹੁੰਦਾ ਸੀ, ਐਤਕੀ ਜਿਹੜਾ ਹੋ ਰਿਹਾ ਕਹਿੰਦੇ ਹੁਣ ਜਿਹੜਾ ਉਹ 95,258 ਕਰੋੜ ਰੁਪਈਆ ਅਸੀਂ ਨਿਰਧਾਰਿਤ ਕੀਤਾ। ਜੇ ਅਸੀਂ ਇਹਨੂੰ ਪਿਛਲੇ ਸਾਲ ਦੇ ਨਾਲ ਕਰਦੇ ਹਾਂ ਤਾਂ 8% ਬਣਦਾ ਸਾਰਾ, 100% ਨਹੀਂ ਬਣਦਾ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਤਾਂ ਕਿਤੇ ਨਾ ਕਿਤੇ ਪੈਸੇ ਨੂੰ ਲੈ ਕੇ ਜਿਹੜੀ ਹੈ ਸਮੱਸਿਆ ਆਉਣ ਦਾ ਖਦਸ਼ਾ ਹੈ। ਠੀਕ ਹੈ, ਡਾਟਾ ਕਰ ਕੋਲੇ ਮੈਂ ਬਾਅਦ ਜਾਊਂਗਾ। ਅਮਨਪ੍ਰੀਤ ਗਿੱਲ ਇਹ ਕਹਿ ਰਹੇ ਆ ਕਿ 2016-17 ਨਾਲ ਕੰਪੈਰੀਜ਼ਨ ਕਰ ਰਹੇ ਸੀਗੇ ਮਨਪ੍ਰੀਤ ਸਿੰਘ ਬਾਦਲ, ਬਾਦਲ ਦੇ ਬਾਦਲ ਕਾਰਜਕਾਲ ਵੇਲੇ ਉਹੀ ਤੁਲਨਾ ਹੋ ਰਹੀ ਹੈ, ਇਹ ਨਹੀਂ ਦੱਸਿਆ ਜਾ ਰਿਹਾ ਕਿ ਅਸੀਂ ਸਾਡੇ ਕੋਲ ਕਿਹੜਾ ਪਲਾਨ ਹੈਗਾ। ਬਾਦਲ ਦੇ ਰਾਜ ਵੇਲੇ ਦੀ ਤੁਲਨਾ ਮਨਪ੍ਰੀਤ ਸਿੰਘ ਬਾਦਲ ਅੱਜ ਵੀ ਕਰਦੇ ਪਏ ਆ, ਕਿਉਂ ਕਰਨੀ ਪੈ ਰਹੀ ਅਮਨਪ੍ਰੀਤ ਸਿੰਘ ਗਿੱਲ? ਇਹਦੇ ਵਿੱਚ ਸਭ ਤੋਂ ਅਜੀਬ ਗੱਲ ਜਿਹੜੀ ਮੈਨੂੰ ਨਜ਼ਰ ਆਉਂਦੀ ਹੈ, ਜਦੋਂ ਮਨਪ੍ਰੀਤ ਬਾਦਲ ਬਜਟ ਪੇਸ਼ ਕਰਦੇ ਨੇ ਅਤੇ ਮੈਂ ਦੇਖਦਾ ਕਿ ਸ਼ਾਇਦ ਉਹਨਾਂ ਦਾ ਅੱਜ 7ਵਾਂ ਜਾਂ 8ਵਾਂ ਬਜਟ ਸੀ, 9ਵਾਂ ਬਜਟ ਤੇ 9ਵਾਂ ਬਜਟ ਉਹਨਾਂ ਦਾ ਸੀ, ਔਰ ਭਾਰਤ ਦੇ ਵਿੱਚ ਸਭ ਤੋਂ ਵੱਧ ਬਜਟ ਮੁਰਾਰਜੀ ਦੇਸਾਈ ਨੇ ਪੇਸ਼ ਕੀਤੇ ਨੇ 10 ਬਜਟ। ਸੋ ਇਹਦੇ ਉਹ ਵੀ ਇਹਨਾਂ ਜਿੰਨੇ ਹੀ ਕਿਰਸੀ ਸੀਗੇ ਔਰ ਇਹ ਵੀ ਉਸੇ ਹੀ ਦਿਸ਼ਾ ਦੇ ਵਿੱਚ ਬਜਟ ਆਪਣਾ ਪ੍ਰਸਤੁਤ ਕਰਦੇ ਨੇ, ਤਾਂ ਇਹ ਜਦੋਂ ਪਿਛਲੀ ਸਰਕਾਰ ਦੇ, ਕਿਉਂਕਿ ਉਹਦਾ ਹਿੱਸਾ ਵੀ ਰਹੇ ਨੇ, ਉਸੇ ਹੀ ਅਕਾਲੀ ਦਲ ਦਾ ਹਿੱਸਾ ਰਹੇ ਨੇ, ਔਰ ਅਕਾਲੀ ਦਲ ਦੀ ਜਿਹੜੀ 97 ਵਾਲੀ ਟਰਮ ਹੈ ਉਹਦੇ ਵਿੱਚ ਵੀ ਇਹਨਾਂ ਨੇ ਬਜਟ ਆਪਣੇ ਪੇਸ਼ ਕੀਤੇ, ਅਤੇ ਇਹਨੇ ਵੀ ਪਿਛਲੇ 2 ਦਹਾਕਿਆਂ ਦੇ ਵਿੱਚ 9 ਬਜਟ ਜਿਸ ਸ਼ਖਸੀਅਤ ਨੇ ਪੇਸ਼ ਕੀਤੇ ਹੋਣ,
मेरे ख्याल उन्हें कोई ये हक नहीं पहुंचता कि वह पिछलिया का कोई कसूर कढ़े, क्योंकि अगे भी मनप्रीत जी आप ही सीगे ते पिछे भी वह आप ही सीगे, इहदे दरम्यान छोटे मोटे इंटररैगनम जरूर आए ने। सो ये जिहड़ी एक अंकड़िया की नैचुरली स्टैटिस्टिक्स की खिलवाड़ हुंदा ही है जदों सरकारां ने अपनी गल नूं एक प्राप्ति बना के पेश करना हुंदा, लेकिन उहदे विच उही खोसला साहब ने इस चलाकी नूं बिल्कुल ठीक फड़िया कि कंपैरिजन तां पिछले साल दे अंकड़िया नाल करना बनदा, ना कि पांच साल पुराने अंकड़िया नाल। इस करके एक थोड़ी जी एक राजनीतिक चमकाना जो कि कुदरती गल है, वित्त मंत्री होने के नाते उन्हां दा फर्ज भी है कि वो अपनी गल नूं। गिल साहब एक पॉइंट होर दो, गिल साहब फिर मैं ब्रेक लेनी है। गिल साहब वैसे मनप्रीत सिंह बादल का सुभाव रहा, तुसी कह रहे हो किरसी है, मैं किरसी शब्द तो नहीं वरत रहा, तुसी किरसी शब्द वरत्या, उन्हां दा सुभाव हैगा कि सबसिडियां दे लई उन्हां दी नीति कुछ होर रहिंदी है, मुफ्त वाले दे विच नीति उन्हां दी होर रहिंदी है, फ्री बीज के खिलाफ रहिंदे उह मनप्रीत बादल, जे तुसी उन्हां नूं चंगी तरह समझदे पढ़दे हो। तां मनप्रीत सिंह बादल ने अज जिहड़ा अनाउंसमेंट कीती है, औरतां लई बसां च सफ़र मुफ्त, स्टूडेंट लई सफ़र मुफ्त, इहदा मतलब की समझा जाए? यह मनप्रीत सिंह बादल का फैसला जां कांग्रेस दे कैप्टन का फैसला जां प्रशांत किशोर का फैसला? ਇਹਦੇ ਵਿੱਚ ਜੀ ਮੈਂ ਦੋ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗਾ। ਸਭ ਤੋਂ ਪਹਿਲਾਂ ਤੇ ਇਹ ਇੱਕ ਬਹੁਤ ਹੀ ਸਵਾਗਤਯੋਗ ਫੈਸਲਾ ਕਿ ਪੰਜਾਬ ਸਰਕਾਰ ਨੇ ਬੱਸਾਂ ਦੇ ਵਿੱਚ PRTC ਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਔਰਤਾਂ ਲਈ ਜੋ ਮੁਫਤ ਬੱਸ ਸਰਵਿਸ ਜਿਹੜੀ ਹੈ ਉਹ ਦਿੱਤੀ ਹੈ। ਉਹਦਾ ਕਾਰਨ ਇਹ ਹੈ ਕਿ ਇਸ ਕਿਸਮ ਦੇ ਐਲਾਨ ਜਿਹੜੇ ਨੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਮੈਟਰੋ ਦੇ ਵਿੱਚ ਉਹਨਾਂ ਦੀ ਮੁਫਤ ਬੱਸ ਮੁਫਤ ਸੇਵਾ ਵਾਸਤੇ ਐਲਾਨ ਕੀਤੇ ਹੋਏ ਆ। ਅਜੀਬ ਗੱਲ ਇਹ ਹੈਗੀ ਆ ਕਿ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੇ ਐਲਾਨ ਜਿਹੜੇ ਆ ਉਹ ਉਸ ਤਰੀਕੇ ਨਾਲ ਪੋਲੀਟੀਕਲ ਵਿਜੀਬਿਲਿਟੀ ਉਹਦੀ ਦਿਖਾਉਣੀ ਨਹੀਂ ਆਉਂਦੀ, ਜਿੰਨੀ ਕਿ ਸ਼ਾਨੋ ਸ਼ੌਕਤ ਦੇ ਨਾਲ ਫੈਨਫੇਅਰ ਦੇ ਨਾਲ ਸ਼ਾਊਟਿੰਗ ਐਟ ਦਾ ਰੂਫ ਟੋਪ ਇਹ ਗੱਲ ਕਰਨੀ ਚਾਹੀਦੀ ਸੀ, ਬੜੇ ਢਿੱਲੇ ਢਾਲੇ ਤਰੀਕੇ ਨਾਲ ਆਪਣਾ ਇਹਨਾਂ ਨੇ ਕੀਤਾ। ਦੂਸਰੀ ਗੱਲ ਸਟੂਡੈਂਟਸ ਦੇ ਵਾਸਤੇ ਜਿਹੜਾ ਬੱਸ ਸਫ਼ਰ ਦੀ ਗੱਲ ਹੈ, ਮੈਨੂੰ ਯਾਦ ਹੈ ਕਿ ਇਹ ਤਾਂ ਹਮੇਸ਼ਾ ਤੋਂ ਹੀ ਸੀ, ਵਿੱਚੋਂ ਕਦੀ ਕੋਈ ਖਤਮ ਹੋ ਗਿਆ ਹੋਵੇ ਤੇ ਉਸੇ ਪਰੰਪਰਾ ਦਾ ਰਿਵਾਈਵਲ ਜ਼ਰੂਰ ਹੈ। ਤੇ ਅੱਜ ਦੀ ਤਰੀਕ ਦੇ ਵਿੱਚ ਕਿਉਂਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਵਿੱਚ ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ, ਔਰ ਸ਼ਾਇਦ ਪਹਿਲੀ ਵਾਰ ਪੰਜਾਬ ਦਾ ਬਜਟ ਜਿਹੜਾ ਅੰਤਰਰਾਸ਼ਟਰੀ ਮਹਿਲਾ ਦਿਵਸ ਵਾਲੇ ਮੌਕੇ ਤੇ ਪੇਸ਼ ਕੀਤਾ ਗਿਆ, ਔਰ ਉਸ ਬਜਟ ਇਹਦੇ ਵਿੱਚ ਕਾਫੀ ਉਹਨੂੰ ਉਹਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ। ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ, ਇੱਕ ਮੈਂ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਬਾਅਦ ਡਟ ਕਰ ਤੋਂ ਸਮਝਣ ਦੀ ਕੋਸ਼ਿਸ਼ ਕਰਾਂ ਕਿ ਕਿਸਾਨ, ਜਵਾਨ ਜਿਹਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਜਿਹਦੇ ਲਈ ਪੰਜਾਬ ਜਾਣਿਆ ਜਾਂਦਾ, ਪਰ ਅਸਲ ਵਿੱਚ ਉਸ ਕਿਸਾਨ ਅਤੇ ਉਸ ਨੌਜਵਾਨ ਦੇ ਲਈ, ਉਸ ਜਵਾਨ ਦੇ ਲਈ ਕੀ ਕੁਛ ਇਸ ਬਜਟ ਦੇ ਵਿੱਚ? ਵਾਪਸ ਆ ਕੇ ਇਹ ਸਵਾਲ ਹੋਵੇਗਾ, ਕਿਉਂਕਿ ਸਾਰੀ ਚਰਚਾ ਨਰੋਲ ਗੈਰ ਸਿਆਸੀ ਹੈ। ਜਿਹੜੀ ਸਿਆਸੀ ਚਰਚਾ ਉਹ ਵੀ ਕਰਵਾ ਦੂੰਗਾ, ਫਿਰ ਤੁਹਾਨੂੰ ਕੋਈ ਸਵਾਲ ਨਹੀਂ ਮਿਲਣਾ ਗਾ, ਸਿਰਫ ਬਹਿਸ ਮਿਲੂਗੀ, ਇਲਜ਼ਾਮ ਤਰਾਸ਼ੀਆਂ ਕਰ ਜਾਓ ਅਤੇ ਉਸ ਤੋਂ ਬਾਅਦ ਡਿਬੇਟ ਖਤਮ ਕਰ ਦਿਓ ਅਤੇ ਫਿਰ ਮੈਨੂੰ ਬਾਏ ਬਾਏ ਕਰ ਜਾਓ। ਪਰ ਨਹੀਂ, ਅਸੀਂ ਤੁਹਾਡੇ ਲਈ ਚਰਚਾ ਕਰ ਰਹੇ ਹਾਂ, ਇਸ ਲਈ ਤੁਹਾਡੇ ਸਵਾਲ ਲੈ ਰਹੇ ਹਾਂ, ਵਾਪਸ ਆ ਰਹੇ ਹਾਂ। ਵੱਡਾ ਸਵਾਲ ਇੱਕੋ ਪੁੱਛਣੇ, ਵੱਡਾ ਸਵਾਲ ਅਸੀਂ ਇਹ ਪੁੱਛਣੇ, ਕਰਜ਼ੇ ਡੁੱਬੇ ਪੰਜਾਬ ਨੂੰ ਮਨਪ੍ਰੀਤ ਬਾਦਲ ਦੇ ਆਖਰੀ ਬਜਟ ਨੇ ਕਿੰਨਾ ਬਚਾਇਆ? ਡਟ ਪਿਆ ਲਗਰਗ ਸਰ, ਪਿੰਡਾਂ ਦੀ ਗੱਲ ਹੁੰਦੀ ਹੈ, ਪਿੰਡਾਂ ਵਾਲੇ ਪੰਜਾਬ ਦੀ ਗੱਲ ਹੁੰਦੀ ਹੈ, ਪਿੰਡਾਂ ਦੇ ਲਈ ਮਨਪ੍ਰੀਤ ਬਾਦਲ ਨੇ ਕੀ ਰੱਖਿਆ? ਡਟ ਗਰਗ ਦੇਖੋ, ਗੱਲ ਇਹ ਹੈ ਵੀ ਜਦ ਅਸੀਂ ਇਸ ਬਜਟ ਨੂੰ ਦੇਖਦੇ ਹਾਂ ਤੇ ਇਹ ਤਾਂ ਨਹੀਂ ਕਹਿ ਸਕਦੇ ਵੀ ਇਹ ਬਿਲਕੁਲ ਹੀ ਉਹਨਾਂ ਨੇ ਕੁਛ ਨਹੀਂ ਕਰਿਆ। ਤੇ ਜੇ ਉਹਨਾਂ ਨੇ ਅਸੀਂ ਕਹੀਏ ਵੀ ਜਿਹੜੀ ਪੈਨਸ਼ਨ ਹੈ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅਪੰਗ ਪੈਨਸ਼ਨ ਅਤੇ ਨਿਆਸਰਾ ਪੈਨਸ਼ਨ, ਉਹ 750 ਤੋਂ 1500 ਕਰੀ ਹੈ, ਹਾਲਾਂਕਿ ਗੁਆਂਢੀ ਸੂਬੇ 'ਚ 3000 ਹੈ, ਪਰ ਚਲੋ 1500 ਕਰਨਾ ਵੀ, ਅਸੀਂ ਬੜੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇਹਨਾਂ ਦੀਆਂ ਕਾਨਫਰੰਸਾਂ ਕਰੀਆਂ ਤਾਂ ਉੱਥੇ ਇਹੋ ਜਿਹੇ ਬਜ਼ੁਰਗ ਔਰਤਾਂ ਨੇ ਵੀ ਮੈਨੂੰ ਜੀ ਇੱਕ ਸਿਕੰਜਾ ਜਿਹਾ ਮਿਲ ਜੇ ਮੈਂ ਟੱਟੀ ਠੀਕ ਕਰਨਾ, ਮਤਲਬ ਇੰਨੀ ਇੰਨੀ ਗੁਰਬਤ ਹੈ, ਇੰਨੀ ਹਾਲਤ ਮਾੜੀ ਹੈ। ਸੋ ਉਹ ਮੈਨੂੰ ਲੱਗਦਾ ਵੀ ਉਹ ਠੀਕ ਹੀ ਕਰਿਆ। ਦੂਜਾ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਵੂਮੈਨ ਨੂੰ ਬੱਸ ਪਾ ਜਿਹੜੀ ਆ ਮੁਫਤ ਸਫ਼ਰ ਦੀ ਗੱਲ, ਜੇ ਏਸੀ ਬੱਸ ਕਹੀ ਹੈ ਫਿਰ ਪਹਿਲੀ ਗੱਲ ਤਾਂ PRTC ਪੰਜਾਬ ਰੋਡਵੇਜ਼ ਪਹਿਲਾਂ ਘੱਟੇ ਜਾਂਦੀ ਹੈ, ਦੂਜੀ ਗੱਲ ਇਹ ਹੈ ਕਿ ਪ੍ਰਾਈਵੇਟ ਤਾਂ ਬੱਸਾਂ ਨੂੰ ਸਫ਼ਰ ਵਾਲਾ ਕੋਈ ਮੁਫਤ ਕਰਾਉਂਦਾ ਨਹੀਂ ਹੈ, ਉਹਦੇ ਵਾਸਤੇ ਕੀ ਕਰਨਗੇ? ਅਤੇ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨੇ ਉਹ ਪ੍ਰਾਈਵੇਟ ਜਾਂਦੀਆਂ ਨੇ, ਮਿੰਨੀ ਬੱਸਾਂ ਦਾ ਕੀ ਹੋਏਗਾ? ਇਹ ਇੱਕ ਪਾਰਟ ਫਿਰ ਵੀ ਹੈਗਾ, ਪਰ ਇਹਦੇ ਨਾਲ ਉਹਦੇ ਘੱਟ ਆ, ਇਹ ਕਹਿ ਤਾਂ ਇੱਧਰੋਂ ਮੁਫਤ ਸਫ਼ਰ ਦੇਵਾਂਗੇ, ਉਹਦੇ ਨਾਲ PRTC ਪੰਜਾਬ ਰੋਡਵੇਜ਼ ਨੂੰ ਕੰਪਨਸੇਸ਼ਨ ਦਾ ਜਿਹੜਾ ਸਵਾਲ ਆਏਗਾ ਉਹਦੇ ਨਾਲ, ਉਹ ਜਿਹੜੀ ਮਾੜੀ ਮੋਟੀਆਂ ਬੱਸਾਂ ਚੱਲਦੀਆਂ ਨੇ ਨਾ ਉਹ ਵੀ ਰੁਕਣ ਦੀ ਸੰਭਾਵਨਾ। ਕੰਪਨਸੇਸ਼ਨ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ, ਡਾਕਟਰ ਗਰਗ ਉਹ ਕਹਿੰਦੇ 150 ਕਰੋੜ ਰੁਪਇਆ ਦੇਵਾਂਗੇ ਅਸੀਂ। ਨਹੀਂ 150 ਕਰੋੜ ਰੁਪਏ ਦੇ ਕੀ, ਉਹ 150 ਕਰੋੜ ਵੀ ਬਣਦਾ? ਮਤਲਬ ਸਵਾਲ ਇਹ ਹੈ ਵੀ ਤੁਸੀਂ 9-10 ਮਹੀਨੇ ਰਹਿਣਾ ਹੈ, 9-10 ਮਹੀਨਿਆਂ 'ਚ ਤੁਸੀਂ ਇੱਕ ਤਰੀਕਾ, ਮੈਂ ਇਹ ਕਹਾਂਗਾ ਇਹ ਠੀਕ ਹੈ, ਸਿਆਸਤ ਹੋਣੀ ਚਾਹੀਦੀ ਹੈ, ਕਰਨੀ ਵੀ ਪੈਂਦੀ ਹੈ, ਚੋਣਾਂ ਦਾ ਵੀ ਧਿਆਨ ਰੱਖਣਾ ਹੁੰਦਾ ਹੈ,
पर जिहड़ा बंदा ये समझदा उहनूं ये पता होना चाहिए भी पंजाब ने तो चलना ना, पंजाब दे अर्थचारे ने भी चलना है। यह ना सोचो क्योंकि मैं जा रहा सब कासे नूं रिटायर, कई अफसर भी ऐं करदे ने जांदे हुंदे ना इहो जिहे फैसले कर जाणगे भी आपां तां रिटायर ही हो रहे हां जां बदल रहे हां आपां लैणा की है। ਇਹ ਗੈਰ ਜ਼ਿੰਮੇਵਾਰ ਫੈਸਲੇ ਹੁੰਦੇ ਨੇ। ਜੇ ਮਨਪ੍ਰੀਤ ਬਾਦਲ ਜੀ, ਮਨਪ੍ਰੀਤ ਬਾਦਲ ਜੀ ਨੇ ਚੰਗੇ ਕੰਮ ਕਰੇ ਨੇ, ਮੈਂ ਇਹ ਜ਼ਰੂਰ ਕਹਿਣ ਨੂੰ ਤਿਆਰ ਹਾਂ। ਜਿਵੇਂ ਕਿਸਾਨਾਂ ਨੂੰ ਫਿਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਰਿਅਲਾਈਜ਼ ਹੋਇਆ, ਮਜ਼ਦੂਰਾਂ ਨੂੰ ਵੀ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰਨ ਦੀ ਇੱਕ ਪਿਰਤ ਤਾਂ ਤੋੜੀ ਹੈ ਨਾ। ਮੈਂ ਨਹੀਂ ਕਹਿੰਦਾ ਉਹ ਕਰਜ਼ਾ ਮਾਫ਼ ਕਰਤਾ, ਮੈਂ ਨਹੀਂ ਕਹਿੰਦਾ ਐਤਕੀ, ਮੈਨੂੰ ਬਲਕਿ ਮੇਰੀ ਆਸ ਨੂੰ ਇਹਨਾਂ ਨੇ ਮੇਰੇ ਆਸ ਦੇ ਉਲਟ ਹੋਇਆ। ਮੈਂ ਸੋਚਦਾ ਸੀ ਪਿਛਲੇ ਸਾਲ 5,000 ਸੀ ਕਿਸਾਨਾਂ ਦਾ, ਐਤਕੀ 6,000 ਤੱਕ ਕਰਨਗੀ। ਮਜ਼ਦੂਰਾਂ ਦਾ 500 ਕਰੋੜ ਸੀ, ਐਤਕੀ 750 ਕਰੋੜ ਕਰ ਦੇਣਗੇ। ਮਜ਼ਦੂਰਾਂ ਦਾ ਤਾਂ 526 ਕਰੋੜ ਕਰਤਾ, ਕਿਸਾਨਾਂ ਵਾਲਾ ਤਾਂ ਸਾਰੇ 1183 ਕਰੋੜ ਰਹਿ ਗਿਆ। ਅਤੇ ਉਹ ਪਤਾ ਲੱਗਦਾ ਗਾਹਾਂ ਉਹ ਮਿਲਣਾ ਨਹੀਂ ਮਿਲਣਾ ਉਹ ਅਖਲੀ ਗੱਲ ਹੈ, ਪਰ ਫਿਰ ਵੀ ਉਹਨਾਂ ਨੇ ਇਹ ਜਿਹੜੀ ਕਿਸਾਨਾਂ ਦੇ ਕਰਜ਼ੇ ਦੀ ਪਿਰਤਾ ਇਹ ਰੱਖੀ ਹੈ। ਦੂਜੀ ਉਹਨਾਂ ਨੇ ਆਖਿਆ ਇੱਕ ਖੁਸ਼ਹਾਲ ਕਿਸਾਨ, ਉਹ ਕਦੇ ਕਿਸਾਨ ਦੇ ਉੱਤੇ ਇਹ ਨਾ ਦੇ ਕੇ ਇੱਕ ਅੰਦੋਲਨ ਨੂੰ ਇੱਕ ਸਿਆਸੀ ਜਾਂ ਰੰਗਤ ਵੀ ਇੱਕ ਲਫ਼ਜ਼ ਪਾਪੂਲਰ ਹੈ, ਠੀਕ ਹੈ ਪਾਪੂਲਰ ਲਫ਼ਜ਼ ਹੈ, ਕਾਮਯਾਬ ਕਿਸਾਨ ਖੁਸ਼ਹਾਲ ਪੰਜਾਬ। ਮੈਂ ਇਹੀ ਕਹਿਣਾ ਕਿਆ ਜਿੱਦਾਂ ਬੋਲੇ ਕਾਮਯਾਬ ਕਿਸਾਨ ਖੁਸ਼ਹਾਲ ਪੰਜਾਬ। ਹਾਂ ਮੈਂ ਉਹੀ ਕਹਿਣਾ, ਜੇ ਉਹਨੂੰ ਕਾਮਯਾਬ ਕਿਸਾਨ ਤੇ ਕਾਮਯਾਬ ਇਨਸਾਨ ਕਹਿ ਕੇ ਖੁਸ਼ਹਾਲ ਪੰਜਾਬ ਕਹਿੰਦੇ ਤਾਂ ਸ਼ਾਇਦ ਜ਼ਿਆਦਾ ਬਿਹਤਰ ਹੁੰਦਾ, ਕਿਉਂਕਿ ਕੱਦਾ ਕਿਸਾਨ ਕਾਮਯਾਬ ਨਹੀਂ ਹੋਣਾ ਚਾਹੀਦਾ, ਇਨਸਾਨ ਵੀ ਕਾਮਯਾਬ ਹੋਣਾ ਚਾਹੀਦਾ। ਉਹ ਸਾਡਾ ਨੌਜਵਾਨ ਹੈ, ਉਹ 'ਚ ਕੋਈ ਦੁਕਾਨਦਾਰ ਹੈ, ਰੇਹੜੀ ਵਾਲੇ, ਰਿਕਸ਼ੇ ਵਾਲਾ ਹੈ, ਮੁਲਾਜ਼ਮ ਹੈ, ਹਾਲਾਂਕਿ ਮੁਲਾਜ਼ਮ ਤਾਂ ਵੈਸੇ ਸਰਕਾਰੀ ਹੈ ਜਿਹੜਾ, ਉਹ ਤਾਂ ਕਾਮਯਾਬ ਕਾਮਯਾਬ ਹੀ ਹੈ, ਜਿਹੜਾ ਪ੍ਰਾਈਵੇਟ ਹੈ ਉਹਦਾ ਹਾਲ ਆਪਾਂ ਨੂੰ ਪਤਾ ਹੀ ਹੈ ਕਿੰਨੇ ਕੁ ਪੈਸੇ ਮਿਲਦੇ ਨੇ। ਪਰ ਜਿਹੜੀ ਉਹਨਾਂ ਨੇ ਫਿਰ ਵੀ ਇੱਕ ਡਿਫਰੈਂਸ਼ੀਅਲ ਸਬਸਿਡੀ ਦੀ ਜਿਹੜੀ ਗੱਲ ਸ਼ੁਰੂ ਕਰੀ ਸੀ, ਇਹ ਵੀ ਇੱਕ ਪੋਜ਼ਿਟਿਵ ਗੱਲ ਹੈ, ਕਿਉਂਕਿ ਜਿਹੜੇ ਕੋਲ ਪਹਿਲਾਂ ਹੀ ਹੋਣ, ਮੈਂ ਬਚਪਨ ਤੋਂ ਇਹੀ ਗੱਲ ਸਿੱਖੀ ਹੈ ਵੀ ਨਸ਼ਤਰ ਉੱਥੇ ਲਾਓ ਜਿੱਥੇ ਖੂਨ ਹੋਵੇ, ਦਾਨ ਉਹਨੂੰ ਦਿਓ ਜਿਹਦੀ ਲੋੜ ਹੋਵੇ, ਰੱਜੀ ਧੀ ਨੂੰ ਨਹੀਂ ਦੇਈਦਾ, ਭੁੱਖੀ ਨੂੰ ਦੇ ਦੇਈ। ਸੋ ਇਸ ਕਰਕੇ ਇਹਨਾਂ ਨੇ ਜਿਹੜੀ ਬਿਜਲੀ ਸਬਸਿਡੀ 'ਤੇ ਗੱਲ ਤਾਂ ਕਰੀ ਸੀ ਕਿ ਜੀ ਤੁਸੀਂ ਅਮੀਰ ਨਾ ਲਓ, ਪਰ ਬਹੁਤੀ ਬਿਜਲੀ ਸਬਸਿਡੀ ਤਾਂ ਜਾ ਹੀ ਅਮੀਰਾਂ ਨੂੰ ਰਹੀ ਹੈ, 10-10 ਮੋਟਰਾਂ ਨੇ, 8-8 ਮੋਟਰਾਂ ਨੇ, ਉਹ ਕਿਸੇ ਨੇ ਮੰਨੀ ਨਹੀਂ। ਡਾਟਾ ਕਰਕੇ ਉਹਨਾਂ 'ਚ ਵੀ ਕੰਪੈਰੀਜ਼ਨ ਕਰਦੇ ਆ ਨਾ, ਉਹ ਵਾਰ ਵਾਰ ਉਹਨਾਂ ਤੋਂ ਸਵਾਲ ਕੀਤਾ ਜਾਂਦਾ ਦਿੱਲੀ ਦੀ ਬਿਜਲੀ ਦੇ ਬਾਰੇ ਵਿੱਚ, ਉਦੋਂ ਕਹਿੰਦੇ ਆ 14,000 ਕਰੋੜ ਦੀ ਅਸੀਂ ਬਿਜਲੀ ਦੇ ਰਹੇ ਹਾਂ, ਚਾਹੇ ਐਸ ਸੀ OBC ਆ, ਚਾਹੇ ਉਹ ਇਹਨਾਂ ਨੂੰ ਦੇ ਰਹੇ ਆ, ਕਿਸਾਨਾਂ ਨੂੰ ਦੇ ਰਹੇ ਆ। ਸਰ ਉਹਦਾ ਜ਼ਿਕਰ ਉਹਨਾਂ ਨੂੰ ਕਰਨਾ ਪੈ ਰਿਹਾ, ਮਜਬੂਰੀ ਹੈ ਡਾਟਾ ਕਰਕੇ। ਮੇਰੀ ਬੇਨਤੀ ਸੁਣ ਦਿਓ, ਜਿੱਦਾਂ ਤੁਸੀਂ ਇਹ ਕਹਿਣਾ ਵੀ ਉਹ ਗੁਆਂਢੀ ਨੇ ਆਹ ਕਰਿਆ, ਫਲਾਣੇ ਨੇ ਆਹ ਕਰਿਆ, ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ। ਜਿਹੜਾ ਇੱਕ ਸੱਚਾ ਸੁੱਚਾ ਇਨਸਾਨ ਆਪਦੇ ਸੂਬੇ ਨੂੰ ਤਰੱਕੀ ਯਾਫਤਾ ਬਣਾਉਣਾ ਚਾਹੁੰਦਾ ਹੈ, ਗੁਆਂਢੀ ਨੇ ਕਿਹੜਾ ਖੂਹ ਪੱਟਿਆ ਕਿਹੜਾ ਨਹੀਂ ਪੱਟਿਆ ਉਦੋਂ ਕੋਈ ਮਤਲਬ ਨਹੀਂ ਮੇਰੇ ਵਾਸਤੇ, ਉਹ ਤੋਂ ਮੈਂ ਸਿੱਖਿਆ ਮਾੜੀ ਮੋਟੀ। ਮੈਂ ਇਹ ਕਹਿਣਾ ਵੀ ਜਦ ਤੁਸੀਂ ਸਬਸਿਡੀਜ਼ ਦਿੰਦੇ ਹੋ, ਜਿਹੜੀ ਮਰਜ਼ੀ ਦਿੰਦੇ ਹੋ, ਚਾਹੇ ਬੱਚਿਆਂ ਨੂੰ ਮੁਫ਼ਤ ਪੜ੍ਹਾਈ ਕਰਾਉਂਦੇ ਹੋ, ਚਾਹੇ ਤੁਸੀਂ ਬਜ਼ੁਰਗਾਂ ਨੂੰ ਕੋਈ ਸਹੂਲਤ ਦਿੰਦੇ ਹੋ, ਚਾਹੇ ਤੁਸੀਂ ਲੋਕਾਂ ਨੂੰ ਕਿਸਾਨਾਂ ਨੂੰ ਦਿੰਦੇ ਹੋ, ਮਜ਼ਦੂਰਾਂ ਨੂੰ ਦਿੰਦੇ ਹੋ, ਦੁਕਾਨਦਾਰ, ਤੁਸੀਂ ਡਿਫਰੈਂਸ਼ੀਅਲ ਸਬਸਿਡੀ ਬਹੁਤ ਜ਼ਰੂਰੀ ਹੈ। ਜੇ ਸਟੇਟ ਅਮੀਰ ਨੂੰ ਵੀ ਦੇਈ ਜਾਏਗੀ, ਉਹ ਸਟੇਟ ਲੋਕਾਂ ਦੇ ਗਰੀਬਾਂ 'ਤੇ ਵਜਨ ਪਾਏਗੀ। ਕਿਵੇਂ? ਜਿਹੜਾ ਪੰਜਾਬ ਦਾ ਇਨਡਾਇਰੈਕਟ ਟੈਕਸ ਹੈ, ਖੋਸਲਾ ਜੀ ਬੈਠੇ ਨੇ ਮਾਹਰ ਨੇ, ਜਿਹੜਾ ਡਾਇਰੈਕਟ ਟੈਕਸ ਹੈ ਉਹਦਾ ਇਨਡਾਇਰੈਕਟ ਟੈਕਸ ਉਹ ਤੋਂ ਸੈਂਕੜੇ ਗੁਣਾ। ਤੁਸੀਂ ਲੋਕਾਂ ਤੋਂ ਟੈਕਸ ਲੈ ਲੈ ਕੇ, ਜੇ ਤੁਸੀਂ ਅਮੀਰ ਨੂੰ ਰਹੋ ਜ਼ਿਆਦਾ ਹਿੱਸਾ ਉਹਦਾ, ਤੁਸੀਂ ਜਿੱਥੇ ਜੇ ਤੁਸੀਂ 16,000 ਰੁਪਇਆ ਪਰ ਹੈੱਡ ਜੀ ਇਨਡਾਇਰੈਕਟ ਟੈਕਸ ਆ ਰਿਹਾ, ਤੇ ਡਾਇਰੈਕਟ ਟੈਕਸ ਤੁਹਾਡਾ 40,000 ਰੁਪਇਆ ਹੈ, ਤੇ ਇਦੋਂ ਵੱਡੀ ਸ਼ਰਮ ਦੀ ਕੀ ਗੱਲ ਹੋਏਗੀ? ਪਹਿਲਾਂ ਤਾਂ ਜਿਹੜਾ ਤੁਸੀਂ ਘਟਾਤਾ 2,000 ਦੇ ਮੁਕਾਬਲੇ, ਇੰਨਾ ਘੱਟਦਾ ਗਿਆ, ਤੁਸੀਂ ਉਹਨੂੰ ਗਾਹਾਂ ਵਧਾਇਆ ਨਹੀਂ ਉਸ ਤਰੀਕੇ ਨਾਲ। ਦੂਜੀ ਗੱਲ, ਉਹ ਜਿਹੜਾ ਇਨਡਾਇਰੈਕਟ ਟੈਕਸ ਇੰਨਾ ਆ ਗਿਆ, ਉਹਦੇ 'ਚ ਵੱਡਾ ਹਿੱਸਾ ਤੁਸੀਂ ਉੱਪਰ ਨਹੀਂ ਦਿੱਤਾ ਜੀ, ਕੋਈ ਪਹਿਲਾਂ ਹੀ ਪੇਟ ਭਰਿਆ। ਉਹਦੀ ਛੋਟੀ ਜਿਹੀ ਉਦਾਹਰਨ ਦਿੰਦਾ ਇੱਕ ਮੈਂ ਜੀ, ਉਦਾਹਰਨ ਇਹ ਹੈ ਵੀ ਪਿੱਛੇ ਜੇ ਨਾ ਇਹਨਾਂ ਨੇ ਮੁਲਾਜ਼ਮਾਂ ਦਾ ਕੋਈ ਇੰਟਰਨ ਰਿਲੀਫ ਦਾ ਪ੍ਰੈਸ਼ਰ ਜੇ ਮੰਨ ਕੇ 7,00,000 ਮੁਲਾਜ਼ਮ ਅਤੇ ਪੈਨਸ਼ਨਰ ਹੈ, ਉਹ ਵਧਾ ਤਾ ਜੀ। ਮੁਲਾਜ਼ਮਾਂ ਨੇ ਰੌਲਾ ਪਾਇਆ ਕਿ ਅਸੀਂ ਐਂ ਕਰਾਂਗੇ, ਸਾਨੂੰ ਫਲਾਣਾ ਨਹੀਂ ਮਿਲਿਆ। ਮੈਨੂੰ ਲੱਗਿਆ ਵੀ ਸੱਚੀ ਮੁੱਚੀ ਸ਼ਾਇਦ ਨਾ ਮਿਲਿਆ ਹੋਵੇ, ਪਰ ਮੈਂ ਦੇਖਿਆ ਮੇਰੀ ਪੈਨਸ਼ਨ 12,00,000 ਤੋਂ 13,00,000 ਹੋ ਗਈ ਸਾਲ ਦੀ। ਮੈਂ ਸੋਚਿਆ ਵੀ ਬੈਂਕ ਵਾਲੇ ਕਿਤੇ ਕੋਈ ਗਲਤੀ ਤਾਂ ਨਹੀਂ ਕਰਦੇ, ਮੈਂ ਕਿਸੇ ਮੁੰਡੇ ਨੂੰ ਭੇਜਿਆ ਵੀ ਇਹ ਪਤਾ ਕਰੋ। ਉਹਨਾਂ ਨੇ ਚਾਰਟ ਪੂਰਾ ਕੱਢ ਕੇ ਦਿੱਤਾ ਕਿ ਜੀ ਆਹ ਇੰਟਰਨ ਰਿਲੀਫ ਮਿਲਿਆ, ਆਹ ਡੀਲ। ਜਿਹੜੇ ਬੰਦੇ ਨੂੰ 12,00,000 ਰੁਪਇਆ ਮਿਲਦਾ ਵਿਹਲੇ ਬੰਦੇ ਨੂੰ ਰਿਟਾਇਰ ਹੋ ਕੇ, ਉਹਨੂੰ ਤਾਂ ਤੁਸੀਂ 13,00,000 ਦੇ ਰਹੇ ਹੋ। ਸਰਕਾਰੀ ਮੁਲਾਜ਼ਮਾਂ, ਜਿਹੜਾ ਕਾਲਜ ਲੈਕਚਰ ਲੱਗਿਆ, PCS ਆ, IAS ਆ, ਡਾਕਟਰ ਹੈ, ਉਹਨੂੰ ਦੇ ਰਹੇ ਹੋ ਤੁਸੀਂ 2,50,000 ਹੋਰ 5,000 ਰੁਪਏ ਮਹੀਨੇ 'ਤੇ ਮੁੰਝ ਕੁੱਟ ਰਹੇ ਹੋ ਯੰਗ ਬੰਦੇ ਲੜਕੇ ਲੜਕੀ ਦੀ, ਉਹਦਾ 10,000 ਕਰ ਦਿਓ ਯਾਰ। ਜਿਹੜਾ ਜੇ ਉੱਥੇ 5 ਰੱਖਣਾ ਵੀ ਹੈ ਨਹੀਂ, ਫਿਰ ਤੁਸੀਂ ਜਿਹੜੇ ਵਿਹਲੇ ਨੇ ਬੇਰੁਜ਼ਗਾਰ ਨੇ ਉੱਥੇ, ਉਹਨਾਂ ਨੂੰ ਨੌਕਰੀ ਦੇ ਦਿਓ, ਕੰਮ ਤਾਂ ਕੁਛ ਕਰਨਗੇ, 5,000 ਵਾਲੀ ਵੀ ਦੇ ਦਿਓ। ਤੁਸੀਂ ਜਿਹਦੇ ਪਹਿਲਾਂ ਹੀ ਕੰਮ ਚੜਿਆ ਹੋਇਆ ਉਹਨੂੰ ਹੋਰ ਚੜਾ ਰਹੇ ਹੋ। ਮੇਰਾ ਸਵਾਲ ਇਹੀ ਸੀ ਮੈਂ ਤੁਹਾਡੇ ਸਵਾਲ ਨਾਲ ਅੱਗੇ ਵੱਧ ਰਿਹਾ ਸਰ। ਉਹ ਬੇਰੁਜ਼ਗਾਰ ਨੌਜਵਾਨਾਂ ਨੂੰ ਇਹਨਾਂ ਨੇ ਕਿਹਾ ਸੀਗਾ 2,500 ਰੁਪਇਆ ਤੁਹਾਨੂੰ ਪੱਤਾ ਦੇਵਾਂਗੇ ਸਰ, ਮੈਂ ਤਾਂ ਉਹਦਾ ਜ਼ਿਕਰ ਕਰ ਰਿਹਾ ਸਰ, ਉਹਦਾ ਸਮਾਰਟਫੋਨ ਵਾਸਤੇ ਕਹਿੰਦੇ ਤੇਰੇ ਲਈ ਪੈਸੇ ਰੱਖਦੇ ਆ। ਮੇਰਾ ਸਵਾਲ ਤਾਂ ਉਸ ਬੇਰੁਜ਼ਗਾਰ ਯੂਥ ਲਈ ਆ ਸਰ।
ਮੈਂ ਇਸੇ 'ਚ ਕਹਿ ਰਿਹਾ ਜਨਾਬ, ਮੈਂ ਜਿਹੜੀ ਗੱਲ ਬੇਨਤੀ ਕਰ ਰਿਹਾ, ਉਹਨਾਂ ਨੂੰ ਤੁਸੀਂ ਰੁਜ਼ਗਾਰ ਦੇਣਾ, ਨਾ ਕਿ ਉਹਨਾਂ ਨੂੰ ਬੁਰਕੀ ਪਾਉਣੀ ਆ। ਉਹ ਦੇ ਸਕਦੇ ਹੋ, ਉਹ ਨਹੀਂ ਦਿੱਤਾ। ਜੇ ਤੁਸੀਂ ਜਿਹੜਾ ਅਮੀਰ ਹੈ ਮੁਲਾਜ਼ਮ ਕਹਿੰਦੇ ਨੇ, ਮੈਂ ਦੇਖਿਆ ਵੀ ਅਸੀਂ ਨਾ ਕਰਾਂਗੇ, ਜੋ ਕਹੋ ਚੰਗਾ ਜਨਾਬ, ਤੁਹਾਨੂੰ ਨਹੀਂ ਮਨਜ਼ੂਰ ਆ 50 ਸਾਲ ਤੋਂ ਰਿਟਾਇਰ ਕਰਤਾ ਤੁਹਾਨੂੰ, ਤੁਹਾਨੂੰ ਤਾਂ ਸਾਡੀ ਨੌਕਰੀ ਮਨਜ਼ੂਰ ਨਹੀਂ, ਅਸੀਂ ਨਵੇਂ ਨੂੰ ਦੇਵਾਂਗੇ। ਕਾਲ ਦੇ ਵੀ ਤੁਸੀਂ ਇੱਕ ਪਾਸੇ 21,000 ਤੇ ਲੈਕਚਰਾਰ ਰੱਖ ਰਹੇ ਹੋ, ਦੂਜੇ ਪਾਸੇ 2,50,000 ਦੇ 2,00,000 ਦੇ ਰਹੇ ਹੋ, ਉਹ ਕੰਮ ਨਹੀਂ ਕਰਦਾ। ਇਹ ਤਾਂ ਧੱਕੇ ਨਾਲ ਕੰਮ ਕਰਾਉਣੇ, ਮੈਨੂੰ ਨਹੀਂ ਇਹ ਪਸੰਦ। ਦੂਜੀ ਗੱਲ, ਜਿਹੜੀ ਰੁਜ਼ਗਾਰ ਦੀ, ਨਾਲੇ ਰੂਰਲ ਏਰੀਏ ਦੀ ਇਕੋਨਮੀ ਦੀ ਗੱਲ ਕਰਦੇ ਹੋ, ਕਿਸਾਨਾਂ ਮਜ਼ਦੂਰਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਇਕੋਨਮੀ, ਪਿੰਡਾਂ ਦੀ ਇਕੋਨਮੀ ਸੁਧਰਨੀ ਕਿਵੇਂ ਸੀ? ਸੁਧਰਨੀ ਸੀ ਜੇ ਮਨਰੇਗਾ ਦੇ ਕਾਰਡ ਬਣਾਏ ਜਾਣ। 5 ਏਕੜ ਤੱਕ ਵਾਲੇ ਨੂੰ ਅਲਾਊਡ ਹੈ, 28,00,000 ਕਾਰਡ ਬਣਨਾ ਸੀ। 28,00,000 ਦੇ ਨਾਲ 11,000 ਕਰੋੜ ਰੁਪਈਆ ਪੰਜਾਬ ਦੇ ਵਿੱਚ ਆਉਣਾ ਸੀ। ਉਸ 11,000 ਕਰੋੜ 'ਚੋਂ 7,000 ਕਰੋੜ ਜਿਹੜਾ ਸੀ ਉਹ ਹੋਣਾ ਸੀ ਆਪਣਾ ਵੇਜ ਦਾ, 4,000 ਕਰੋੜ ਹੋਣਾ ਸੀ ਮਟੀਰੀਅਲ ਕੋਸਟ ਦਾ। ਉਹ 4,000 ਕਰੋੜ ਦੇ ਉੱਤੇ ਐਵਰੇਜ 18% GST ਲਾ ਕੇ ਉਹਦੇ ਵਿੱਚ ਤੁਸੀਂ ਦੇਖ ਲਓ 720 ਕਰੋੜ ਰੁਪਏ ਦਾ ਸਿੱਧਾ ਉਹਨਾਂ ਨੂੰ ਟੈਕਸ ਆਉਣਾ ਸੀ। ਬਹੁਤ ਵੱਡਾ ਪੁਆਇੰਟ ਹੈ ਤੁਹਾਡਾ। 7,000 ਕਰੋੜ ਰੁਪਇਆ ਮਜ਼ਦੂਰ ਨੇ ਲੈਣਾ ਸੀ, ਉਹਨੇ ਵੀ ਟੈਕਸ ਦੇਣਾ ਸੀ ਕਿਉਂਕਿ ਉਹਨੇ ਸਮਾਨ ਤੱਕ। ਚਲੋ ਮੈਂ ਬ੍ਰੇਕ ਲੈ ਲਵਾਂ, ਡਾਟਾ ਕਰ ਦੋ। ਇਕਾਨਮੀ ਵੀ ਵਧੀਆ ਹੋਣੀ ਸੀ, ਪਿੰਡਾਂ ਦੀ ਇਕਾਨਮੀ ਵਧੀਆ ਹੋਣੀ ਸੀ, ਉਹ ਪਿੰਡਾਂ ਦੀ ਇਕਾਨਮੀ ਦੀ ਤਾਂ ਗੱਲ ਹੀ ਨਹੀਂ ਕਰੀ ਪੈਸੇ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ, ਰੂਰਲ ਇਕਾਨਮੀ ਦਾ ਤੁਸੀਂ ਜ਼ਿਕਰ ਕਰਦੇ ਹੋ, ਬਹੁਤ ਵੱਡਾ ਪੁਆਇੰਟ ਹੈ ਡਾਟਾ ਜਿਹੜਾ ਤੁਸੀਂ ਚੁੱਕਿਆ। ਡਾਟਾ ਗਰਗ ਨੇ ਜਿਹੜੀ ਗੱਲ ਕੀਤੀ ਹੈ ਕਿ 12 ਤੋਂ 13 ਲੱਖ ਉਹਨਾਂ ਦੀ ਪੈਨਸ਼ਨ ਹੋ ਗਈ ਹੈ, ਇਹ ਡਾਟਾ ਗਰਗ ਹਰੀ ਹੀ ਗੱਲ ਕਰ ਸਕਦੇ ਆ। ਜੇ ਕੋਈ ਹੋਰ ਪੈਨਲਿਸਟ ਹੁੰਦਾ, ਮੈਨੂੰ ਨਹੀਂ ਲੱਗਦਾ ਉਹਦੀ ਹਿੰਮਤ ਪੈਂਦੀ ਕਿ ਉਹ ਕਹਿ ਦੇਵੇ ਕਿ ਮੇਰੀ ਪੈਨਸ਼ਨ ਵੱਧ ਗਈ ਹੈ ਅਤੇ ਮੇਰੀ ਪੈਨਸ਼ਨ ਦੀ ਬਜਾਏ ਆ ਤੁਸੀਂ ਯੂਥ ਨੂੰ ਉਹ ਪੈਸੇ ਦਿਓ, ਯੂਥ ਲਈ ਰੁਜ਼ਗਾਰ ਕ੍ਰੀਏਟ ਕਰੋ। ਸ਼ਾਇਦ ਇਹੋ ਜਿਹੇ ਲੋਕਾਂ ਦੀ ਲੋੜ ਹੈ ਜਿਹੜੀ ਉਹ ਸਰਕਾਰਾਂ ਨੂੰ ਬੜੀ ਘੱਟ ਹੁੰਦੀ ਹੈ। ਇਸ ਲਈ ਉਹ ਬੜੀ ਬੇਵਾਕੀ ਨਾਲ ਗੱਲ ਕਹਿ ਰਿਹਾ ਕਿ ਯੂਥ ਲਈ ਕਿਹੜਾ ਪਲਾਨ ਹੈਗਾ, ਕਿਉਂਕਿ ਭਵਿੱਖ ਤਾਂ ਦੇਸ਼ ਦਾ, ਸੂਬੇ ਦਾ, ਯੂਥ 'ਤੇ ਟਿਕਿਆ ਹੁੰਦਾ ਅਤੇ ਉਸ ਯੂਥ ਲਈ ਸਮਾਰਟਫੋਨ ਤਾਂ ਨਹੀਂ ਸਿਰਫ ਸਭ ਕੁਛ ਹੁੰਦੇ। ਵਾਪਸ ਆ ਰਿਹਾ, ਇੱਕ ਵੱਡਾ ਸਵਾਲ ਅਸੀਂ ਕੱਸ ਰਹੇ ਹਾਂ ਕਿ ਕਰਜ਼ੇ 'ਚ ਡੁੱਬੇ ਪੰਜਾਬ ਨੂੰ ਮਨਪ੍ਰੀਤ ਬਾਦਲ ਦੇ ਆਖਰੀ ਬਜਟ ਨੇ ਕਿੰਨਾ ਬਚਾਇਆ। ਖੋਸਲਾ ਸਾਹਿਬ, ਮੈਨੂੰ ਇੱਕ ਚੀਜ਼ ਸਮਝਾ ਦਿਓ ਸਰ, ਜੋ ਤੁਸੀਂ ਅਕਸਰ ਬਜਟ ਵਾਲੀਆਂ ਡਿਬੇਟਸ 'ਚ ਸਾਨੂੰ ਮਿਲਦੇ ਹੋ ਸਰ, ਤੁਹਾਡੀ ਮੁਹਾਰਤ ਹੈ ਇਹਨਾਂ 'ਚ। ਖੋਸਲਾ ਸਾਹਿਬ, ਪੰਜਾਬ ਕਰਜ਼ੇ 'ਚ ਡੁੱਬਿਆ, ਜਦੋਂ ਚੌਥਾ ਬਜਟ ਪੇਸ਼ ਕੀਤਾ ਜਾਂਦਾ ਪਿਛਲੇ ਸਾਲ, ਮੈਂ ਚੌਥੇ ਸਰਕਾਰ ਦੇ ਚੌਥੇ ਸਾਲ ਦੀ ਗੱਲ ਕਰਦਾ, ਉਦੋਂ ਮਨਪ੍ਰੀਤ ਬਾਦਲ ਕਹਿੰਦੇ ਆ ਸਰਪਲਸ ਹੋ ਗਿਆ ਪੰਜਾਬ, ਜਿਵੇਂ ਬਾਦਲ ਰਾਜ ਵੇਲੇ ਕਿਹਾ ਜਾਂਦਾ ਸੀ ਬਿਜਲੀ ਸਰਪਲਸ ਆ ਪੰਜਾਬ ਕੋਲ, ਉਵੇਂ ਬਜਟ ਸਰਪਲਸ ਕਿਹਾ ਗਿਆ ਇੱਥੇ ਪੰਜਾਬ ਦੇ ਵਿੱਚ। ਖੋਸਲਾ ਸਾਹਿਬ, ਇਸ ਵਕਤ ਪੰਜਾਬ ਕਿੰਨਾ ਕਰਜ਼ੇ ਹੇਠ ਡੁੱਬਿਆ ਹੋਇਆ ਅਤੇ ਪੰਜਾਬ ਦੇ ਬਜਟ ਦੇ ਵਿੱਚੋਂ ਕਿੰਨਾ ਪੈਸਾ ਜਿਹੜਾ ਉਹ ਮੁਲਾਜ਼ਮਾਂ ਜਾਂ ਹੋਰ ਤਨਖਾਹਾਂ 'ਤੇ ਚਲਾ ਜਾਂਦਾ? ਖੋਸਲਾ ਸਾਹਿਬ, ਪਹਿਲੇ ਜਿਹੜਾ ਤੁਹਾਡਾ ਸਵਾਲ ਹੈ ਕਿ ਪੰਜਾਬ ਦਾ ਕਰਜ਼ਾ ਕਿੰਨਾ ਹੈ ਪੰਜਾਬ ਦੇ ਕੋਲ, ਜਿਹੜਾ ਵਿੱਤ ਮੰਤਰੀ ਜੀ ਨੇ ਅੱਜ ਅੰਕੜਾ ਦਿੱਤਾ ਵੀ ਅਗਲੇ ਸਾਲ। ਮੈਂ ਥੋੜਾ ਜਿਹਾ ਸਵਾਲ ਐਡ ਆਨ ਕਰ ਰਿਹਾ, ਸੀਏ ਜੀ ਦੀ ਰਿਪੋਰਟ ਦੇ ਹਵਾਲੇ ਦੇ ਨਾਲ ਸਭ ਕੁਝ ਦੱਸਿਓ ਖੋਸਲਾ ਸਾਹਿਬ। ਠੀਕ ਹੈ ਜੀ, ਮੈਂ ਸੀਏ ਜੀ ਦੀ ਰਿਪੋਰਟ ਦੇ ਹਿਸਾਬ ਨਾਲ ਦੱਸ ਦਿੰਦਾ। ਜਿਹੜਾ ਵਿੱਤ ਮੰਤਰੀ ਜੀ ਨੇ ਅੱਜ ਗੱਲ ਕੀਤੀ ਹੈ, 2,73,730 ਕਰੋੜ ਰੁਪਈਆ ਉਹਨਾਂ ਨੇ ਕਿਹਾ ਵੀ ਅਗਲੇ ਸਾਲ ਤੱਕ ਇਹਨਾਂ ਜਿਹੜਾ ਸਾਡੇ ਉੱਤੇ ਕਰਜ਼ਾ ਹੋਰ ਚੜ ਜਾਏਗਾ। ਹੁਣ ਤਕਰੀਬਨ 2,50,000 ਕਰੋੜ 2,53,000 ਕਰੋੜ ਹੈ, 20,000 ਕਰੋੜ ਦੀ ਉਹਨਾਂ ਨੇ ਗੱਲ ਕੀਤੀ ਹੈ। ਹੁਣ ਜਿਹੜਾ ਸੀਏ ਜੀ ਦੀ ਰਿਪੋਰਟ ਹੈ, ਪਹਿਲਾਂ ਸਰਪਲਸ ਦੀ ਗੱਲ ਕਰ ਲਈਏ, ਨਾਲ ਉਹਦੇ ਸੀਏ ਜੀ ਦੀ ਰਿਪੋਰਟ ਦਾ ਮੈਂ ਹਵਾਲਾ ਦੇ ਕੇ ਗੱਲ ਕਰਦਾ ਜੀ। ਜਿਹੜਾ ਸਰਪਲਸ ਦੀ ਗੱਲ ਹੈ, ਸਰਪਲਸ ਕਿੱਦਾਂ ਹੁੰਦਾ? ਸਰਪਲਸ ਦੇ ਦੋ ਤਰੀਕੇ ਹੁੰਦੇ, ਜਾਂ ਤਾਂ ਅਸੀਂ ਮਾਲੀਆ ਜ਼ਿਆਦਾ ਇਕੱਠਾ ਕਰ ਲਈਏ ਤਾਂ ਸਾਡੇ ਕੋਲ ਸਰਪਲਸ ਬਣਦੀ ਹੈ ਚੀਜ਼, ਜਾਂ ਅਸੀਂ ਖਰਚੇ ਘਟਾ ਦਈਏ ਉਦੋਂ ਸਰਪਲਸ ਬਣਦੀ ਹੈ। ਤਾਂ ਸਰਕਾਰ ਜਿਹੜੀ ਹੈ ਉਹਨਾਂ ਨੇ ਖਰਚਾ ਘਟਾਇਆ ਸੀ ਪਿਛਲੇ ਸਾਲ ਵੀ। ਜੇ ਅਸੀਂ ਅੰਕੜਿਆਂ ਦੇ ਵਿੱਚ ਜਾਂਦੇ ਹਾਂ ਤਾਂ ਸਰਕਾਰਾਂ ਨੇ ਖਰਚੇ ਘਟਾਏ ਆ, ਚਾਹੇ ਉਹ ਕੇਂਦਰ ਦੀ ਸਰਕਾਰ ਸੀ ਭਾਵੇਂ ਪੰਜਾਬ ਦੀ ਸਰਕਾਰ ਹੈ। ਇਹ ਇਹਨਾਂ ਦਾ ਜ਼ੋਰ ਜਿਹੜਾ ਚੱਲਦਾ ਉਹ ਖਰਚੇ ਘਟਾਉਣ ਤੇ ਚੱਲਦਾ ਵੀ ਖਰਚਾ ਜਿਹੜਾ ਆਮ ਜਨਤਾ ਦੇ ਉੱਤੇ ਉਹ ਕਿੱਦਾਂ ਘਟਾਇਆ ਜਾਏ। ਮੈਂ ਅੰਕੜਿਆਂ ਦੇ ਤੁਹਾਨੂੰ ਹਵਾਲੇ ਤੋਂ ਦੱਸ ਦਿੰਦਾ ਜੀ ਵੀ ਸਰਕਾਰਾਂ ਨੇ ਪਿਛਲੀ ਵਾਰੀ ਖਰਚਾ ਰੱਖਿਆ ਸੀਗਾ 1,54,805 ਕਰੋੜ ਰੁਪਈਆ ਪਿਛਲੇ ਬਜਟ 'ਚ। ਐਤਕੀ ਜਿਹੜਾ ਖਰਚਾ ਉਸ ਤੋਂ ਘੱਟ ਹੈ, ਉਸ ਤੋਂ ਪਿਛਲੇ ਦੇ ਵਿੱਚ ਜਿਹੜਾ ਰੱਖਿਆ ਉਹਦੀ ਹਜੇ ਫਿਗਰ ਮੇਰੇ ਕੋਲ ਆਣੀ ਹੈ, ਮਾਫ਼ ਕਰਨਾ ਮੈਂ ਉਹ ਫਿਗਰ ਨਹੀਂ ਦੇ ਸਕਦਾ। ਉਸ ਤੋਂ ਪਿਛਲੇ ਸਾਲ 2019-20 ਦੇ ਵਿੱਚ ਸਰਕਾਰ ਨੇ ਰੱਖਿਆ 1,58,493 ਕਰੋੜ ਜਿਹੜਾ ਖਰਚਾ ਕੀਤਾ, 1,51,697। ਉਸ ਤੋਂ ਪਿਛਲੇ ਸਾਲ 2018-19 ਦੇ ਵਿੱਚ 1,29,698 ਕਰੋੜ ਜਿਹੜਾ ਖਰਚਾ ਮਿੱਥਿਆ ਸੀ ਤੇ ਜਿਹੜਾ ਖਰਚਾ ਕੀਤਾ ਉਹ ਕੀਤਾ 1,16,948। ਤਾਂ ਇਸ ਤਰੀਕੇ ਨਾਲ ਸਰਕਾਰਾਂ ਜਿਹੜੀਆਂ ਨਾ ਆਪਣਾ ਹੱਥ ਘੁੱਟਦੀਆਂ। ਹੁਣ ਮੈਂ ਆਉਂਦਾ ਸੀਏ ਜੀ ਦੀ ਰਿਪੋਰਟ ਤੇ। ਜਿਹੜਾ ਐਤਕੀ ਦਾ ਵੀ ਅਸੀਂ ਦੇਖੀਏ ਨਾ, ਕੈਪੀਟਲ ਐਕਸਪੈਂਡੀਚਰ
खर्चा किस ते होना, खर्चा हुण सरकार अपने आप ते करी जावे, अपने मंत्रियां नूं तनखाह ते ही चले, या अपने जिहड़े पुराने जिहड़े टर्म ला जांदे ने जिहड़े विधायक ने उहनां नूं जे पेंशनां देणियां उह खर्चा किते फटीफाई नहीं कहिंदा करदा, जिद्दां गर्ग साहब ने गल कीती है वी लोकां दे प्रति सरकार की कर रही है, वह लोगों के प्रति पैसा आता कैपिटल एक्सपेंडिचर तो बड़ा हैरानी की गल है। 10,000 करोड़ रुपया सरकार ने पिछली बारी मिथ्या सीगा पिछले बजट दे विच, और सीएजी की रिपोर्ट के जिहड़े अंकड़े हैं जनवरी तक के वह कहिंदे सिर्फ 1812 करोड़ रुपया सरकार ने खर्चा, जदों करोना तो असीं सब तो वध जूझ रहे सी, सिर्फ 1812 करोड़ रुपया जनवरी तक खर्चिया गया सरकार ने मिथ्या सी 10,000 करोड़ रुपया, ऐतकी सरकार ने 16,000 करोड़ रुपया मिथ्या, हुण उह खर्चा लगदा कित्थे है, क्या उह सरकार पहला तो पूरा करती है, जे उह करती है तो पैसा लाउंदी कित्थे है, क्वालिटी जिहड़ी है सिर्फ क्वांटिटी नहीं क्वालिटी ऑफ एक्सपेंडिचर जिहड़ी है उह देखण वाली चीज़ हुंदी है। ठीक है अमनप्रीत जी, सर आशीर्वाद स्कीम है, बुढ़ापा पेनशन है, डॉक्टर गर्ग खरा ने उसका जिक्र भी किया, विधवा यतीम पेंशन है, आजादी गुलाटियां नूं 330 यूनिट बिजली मुफ्त, सारे अंकड़े पे सर नाल चलते पे है। गिल साहब सवाल यह हैगा कि सरकार जो जाती होंगी है उदों ऐलान क्यों करती है, फिर जो सरकार कोई नवी बनती है उदों कहिंदे खजाना सानू खाली मिलिया सीगा असी की करिए। गिल साहब मैं केपी जी मैं अपनी गल नूं तुहाडे जवाब दे नाल नाल मैं खोसला साहब दी जिहड़ी गल कही है उहदे नाल जोड़ना चाहांगा। सरपलस बजट दी एक अवचेतन आकांक्षा मनप्रीत बादल जी दे मूहों अज विधानसभा दे हाउस दे विच पैदा होई है, उन्होंने शरेआम यह ऐलान किया, और मैं हैरान हाँ कि किस तरह के वह सियासतदान ने सुतंत्र भारत दे कि सरपलस बजट की जेड़ा भी सियासतदान गल करता है वह एक शर्मनाक स्टेटमेंट हुंदी है, क्योंकि कलोनियल इंडिया दे विच मैं याद है बिपिन चंद्र जिहड़े साढ़े बड़े हिस्टोरियन रहे ने उन्हां दी किताब दे विच उन्होंने गोपाल कृष्ण गोखले का एक दस्या सी कि गोपाल कृष्ण गोखले ने सेंट्रल लैजिस्लेटिव काउंसिल विच एक जदों वायस राय ने सरपलस बजट पेश किया ते गोपाल कृष्ण गोखले ने इस गल नूं जिहड़ा वा उह किन्ना वड्डा अपराध करार दिता कि सरकार दा तां कम ही हुंदा स्पेंडिंग। ईवन कहत कि निर्मला सीतारमन ने भी कहा वी हैव स्पेंट वी हैव स्पेंट वी हैव स्पेंट, जे उन्होंने कहा तां उह स्पेंडिंग जदों बिल्कुल खोसला साहब ने ठीक किया कि सरपलस तुहाडा उदों ही हुंदा जदों तुसीं स्पेंडिंग नहीं करदे, ते जदों तुसीं स्पेंडिंग नहीं करदे इहदा अर्थ है कि तुसीं राज दे आम नागरिकां प्रति अपनी फर्ज नहीं पूरे कर रहे, तुसीं उन्हां दे प्रति, क्योंकि राज दा जो मनप्रीत बादल जी ने इन्हां दी अर्थ जिहड़ी आर्थिक सोच है उहदी एक मैं बड़े सालां तों मैं इन्हां दी सोच जदों इन्हां नूं इन्हां दे प्यारे ताया जी ने जिहड़ा विदा कीता सीगा पंजाब उहदे चों मिनिस्ट्री दे विचों, उस वेले मैं समझ गया सी इन्हां दी सोच है कि इन्हां दी सोच हाउस होल्ड दी इकोनमी ते स्टेट दी इकोनमी नूं डिफरेंशिएट नहीं कर सकती। हाउस होल्ड दे विच सेविंग चंगी चीज हुंदी है, पर पॉलिटिकल इकोनमी दे विच सेविंग जिहड़ी है ओह बड़ी खतरनाक चीज है जिहड़ियां सरकारां। ठीक है गिल साहब, तुसीं जैसा तुसीं आपदी उसे गल नूं दोहरा रहे हो किरसी वाली, खोसा साहब कोई तुसीं पॉइंट ऐड करना चाह रहे सीगे? बिल्कुल जी, जो जो गिल साहब ने गल की है जी मैं उससे तो ही पॉइंट एक डिराइव करना चाहना है जी। आज वित्त मंत्री जी ने अपने बजट भाषण के दौरान किया भाई साड़ी जिहड़ी टीचर स्टूडेंट रेशियो है बहुत ही कामयाब है असी उस नूं लेके, सिर्फ 2-3 सूबे ने जिहड़े साडे तो शायद अगे ने वह भी उन्होंने शायद किया। हुण सवाल इत्थे खड़ा हुंदा मैं जिहड़ी पहली गल कीती है जी क्वांटिटी दे उत्ते ना असीं जाइए, क्योंकि जिहड़ा बजट हुंदा ना इहदा राक्षस जिहड़ा उह अंकड़िआं दे विच छुपिआ हुंदा, इहदे च जिहड़ी समस्या है जे इदां दी गल है तां साडी जिहड़ी शिक्षा लोक बाहर क्यों जा रहे हैं, पहली चीज हिंदुस्तान दे विचों बच्चे जिहड़े ने बाहर क्यों पढ़न जा रहे हैं, क्यों साडे स्टूडेंट जिहड़े उह उहनां नूं असीं रोकण दे विच ना कामयाब है। दूजी चीज जिहड़ी है तुसीं अज देखो वी अज पटियाले दे विच ETT ते जिहड़े टीचर BEd वाले उहनां ने जाके उत्थे धरना लाया, क्योंकि टीचर्स नूं पूरी सैलरी नहीं मिल रही हैगी। जदों तुसीं इह गल कहिंदे हो असीं टीचर तां रख ले, टीचर नूं तनखाह किन्नी दित्ती है, 3 साल तुसीं टीचर नूं पूरी तनखाह नहीं दिंदे हो तां कादी असीं क्वालिटी मेनटेन कर रहे हैं जी उहदे च। ठीक है ठीक है डॉक्टर गर्ग, सर हैल्थ ते एजुकेशन तुहाडी बड़ी पकड़ हैगी है, हैल्थ ते एजुकेशन जे असीं डिफाइन करना होवे मनप्रीत बादल ने पिछले बाकी बजट दे नालों ऐसा कुछ बेहतर कीता?
ਦੇਖੋ ਹੈਲਥ ਦਾ ਤਾਂ ਉਹਨੇ ਬੜੇ ਪੇਜ ਭਰੇ ਨੇ ਆਪਦੇ ਬਜਟ ਸਪੀਚ ਵੀ, ਐਜੂਕੇਸ਼ਨ ਦੇ ਵਿੱਚ ਵੀ ਜੇ ਅਸੀਂ ਦੇਖੀਏ ਐਜੂਕੇਸ਼ਨ ਦੀ ਜਿਹੜੀ ਸਮੱਸਿਆ ਹਾਇਰ ਐਜੂਕੇਸ਼ਨ 'ਤੇ ਹੁਣ ਵੀ 1000 ਕਰੋੜ ਹੈ ਸਾਰੇ, ਅਤੇ ਜਦ ਤੁਸੀਂ 10% ਬਜਟ ਟੋਟਲ ਹਾਇਰ ਐਜੂਕੇਸ਼ਨ 'ਤੇ ਲਾਓਗੇ ਅਤੇ ਜਿਹੜੀਆਂ ਪ੍ਰੋਫੈਸ਼ਨਲ ਯੂਨੀਵਰਸਿਟੀਆਂ ਨੇ ਉਹ ਤਾਂ ਡੁੱਟ ਵਾਸਤੇ ਵਿਹਲੀਆਂ ਕਰਤੀਆਂ ਵੀ ਵਿਦਿਆਰਥੀ ਤੋਂ ਲਓ ਪੈਸੇ, ਚਾਹੇ ਉਹ ਗੁਰੂ ਰਵਿਦਾਸ ਯੂਨੀਵਰਸਿਟੀ ਹੈ, ਚਾਹੇ ਬਾਬਾ ਫਰੀਦ ਯੂਨੀਵਰਸਿਟੀ ਹੈ, ਚਾਹੇ ਉਹ PTU ਹੈ, ਇਹ 3 ਯੂਨੀਵਰਸਿਟੀਆਂ ਤਾਂ ਹੀ ਵਿਹਲੀਆਂ ਕਰਤੀਆਂ, ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਲਾਅ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ ਜਾਂ ਐਗਰੀਕਲਚਰ ਯੂਨੀਵਰਸਿਟੀ, ਉਹਨਾਂ ਨੂੰ ਥੋੜ੍ਹਾ ਬਹੁਤਾ ਇਹ ਮਦਦ ਦਿੰਦੇ ਨੇ, ਕੁਝ ਕਾਲਜ ਨੇ ਇਹਨਾਂ ਕੋਲ 49-50 ਸਰਕਾਰੀ ਉਹਨਾਂ ਨੂੰ ਦਿੰਦੇ ਨੇ। ਪਰ ਮੈਂ ਇੱਕ ਗੱਲ ਦੇ ਉੱਤੇ ਖੁਸ਼ ਰਹਾ ਸਾਹਿਬ ਜੀ ਥੋੜ੍ਹਾ ਜਿਹਾ ਮੈਂ ਡਿਸਐਗਰੀ ਵੀ ਕਰਦਾ, ਇੱਕ ਤਾਂ ਇਹ ਕਹਿੰਦੇ ਰੇਸ਼ੋ 1:1 ਦੀ ਆ, 1:1 ਦੀ ਰੇਸ਼ੋ ਤਾਂ ਓਵਰਆਲ ਆ, ਪਰ ਕਿਸੇ ਇਹੋ ਜਿਹੇ ਸਕੂਲ ਨੇ 400 ਬੱਚਾ ਟੀਚਰ ਹੈ ਜੀ, ਇਹਨਾਂ ਦੀ ਡਿਪਲਾਇਮੈਂਟ ਪੋਲਿਸੀ ਗਲਤ ਹੈ, ਇਹ ਬਿਨਾਂ ਮਤ ਦੇ ਰਿਕਰੂਟਮੈਂਟ ਕਰਦੇ ਨੇ ਜਿਹੜੇ ETT ਜਾਂ ਜਿਹੜੇ ਟੀਚਰ, ਜਦ ਬੇਸਿਕ ਪੇ ਦੇ ਉੱਤੇ ਬਾਕੀ ਸਾਰੇ ਮੁਲਾਜ਼ਮ ਭਰਤੀ ਕਰੇ ਜਾ ਰਹੇ ਨੇ, ਜਦ ਅਸੀਂ ਇੱਥੇ ਪੈਨਲ 'ਚ ਇਹ ਸੋਚੀਏ ਕਿ ਸ਼ਾਇਦ ਟੀਚਰਾਂ ਨਾਲ ਜ਼ਿਆਦਾ ਧੱਕਾ ਹੋ ਰਿਹਾ, ਮੈਨੂੰ ਲੱਗਦਾ ਇਹ ਗਲਤ ਹੋ ਰਹੀ ਹੁੰਦੀ ਸਾਡਾ, ਕਿਉਂਕਿ ਬੇਸਿਕ ਪੇ ਦੇ ਉੱਤੇ ਕਸੂਰ ਬਣਾ ਤਾਂ ਅਸੀਂ ਤਾਂ ਬੇਸਿਕ ਪੇ 'ਤੇ ਭਰਤੀ ਕਰਨੇ ਨੇ। ਪ੍ਰਾਈਵੇਟ ਸਕੂਲਾਂ 'ਚ ਅੱਜ ਅਸੀਂ ਸਾਰੇ ਪੈਨਲ 80 ਲੱਖ ਬੱਚਾ ਪੰਜਾਬ ਦਾ ਪ੍ਰਾਈਵੇਟ ਸਕੂਲਾਂ 'ਚ ਪੜ੍ਹਦਾ, 22 ਲੱਖ ਪੜ੍ਹਦਾ ਸਰਕਾਰੀ ਸਕੂਲਾਂ 'ਚ, ਜਿਹੜਾ ਜਿੱਥੇ 33 ਲੱਖ ਬੱਚਾ ਪੜ੍ਹਦਾ ਉੱਥੇ ਅਸੀਂ ਸਾਰੇ ਆਪਦੇ ਬੱਚੇ ਭੇਜਦੇ ਹਾਂ। ਉੱਥੇ ਦੇ ਟੀਚਰ ਨੂੰ ਮੈਂ ਹਾਈ ਕੋਰਟ ਨੇ ਇੱਕ ਕਮੇਟੀ ਬਣਾਈ ਸੀ ਜਸਟਿਸ ਰਣਜੀਤ ਸਿੰਘ ਦੇ ਅੰਡਰ, ਫੀ ਕਮੇਟੀ ਪ੍ਰਾਈਵੇਟ ਸਕੂਲਾਂ ਦੀ, ਮੈਂ ਉਹਦਾ ਮੈਂਬਰ ਰਿਹਾ, 3 ਮੈਂਬਰੀ ਕਮੇਟੀ ਸੀ, ਉਹ ਇੱਕ ਅਕਾਊਂਟਸ ਦਾ ਸੀ, ਇੱਕ ਮੈਂ ਸੀ, ਇੱਕ ਜਸਟਿਸ ਸਾਹਿਬ ਉਹਦੇ ਚੇਅਰਮੈਨ ਸੀਗੇ। ਉਹਦੇ 'ਚ ਅਸੀਂ ਦੇਖਿਆ 5 ਤੋਂ 7 ਹਜ਼ਾਰ ਰੁਪਇਆ ਦਿੱਤਾ ਜਾਂਦਾ, ਵੱਧ ਤੋਂ ਵੱਧ 10 ਹਜ਼ਾਰ ਤਨਖਾਹ ਦੁੱਗਣੀ 'ਤੇ ਦਸਤਖਤ ਕਰਾਏ ਜਾਂਦੇ ਨੇ, ਉਹ 'ਤੇ ਅਸੀਂ ਗੱਲ ਨਹੀਂ ਕਰਦੇ ਕਦੀ, ਉਹਦੀ ਲੋੜ ਹੈ ਅਸਲ 'ਚ ਉਹਨੂੰ ਪੈਸੇ, ਜੇ ਅਸੀਂ ਕਹਿੰਦੇ ਉਹ ਪੜ੍ਹਾਉਂਦਾ ਵੀ ਵਧੀਆ, ਉਹਨੂੰ ਤਨਖਾਹ ਵੀ ਇੰਨੀ ਕੁ ਮਿਲਦੀ ਹੈ, ਫਿਰ ਇਹਦਾ ਮਤਲਬ ਪੜ੍ਹਾਉਣ ਦੇ ਵਿੱਚ ਤਨਖਾਹ ਦਾ ਤਾਂ ਕੋਈ ਬਹੁਤ ਵੱਡਾ ਰੋਲ ਹੀ ਨਹੀਂ। ਅੱਜ ETT ਟੀਚਰ ਵੀ ਜਿਹੜਾ ਲੱਗਦਾ ਉਹਨੂੰ ਵੀ 12-13 ਹਜ਼ਾਰ ਬੇਸਿਕ ਪੇ ਵੀ ਇੰਨੀ ਬਣਦੀ ਹੈ, ਕਿਉਂਕਿ ਬੇਸਿਕ ਪੇ ਪਲੱਸ ਉਸਦਾ ਜਿਹੜੀ ਗ੍ਰੇਡ ਪੇ ਪਾ ਕੇ। ਜੇ ਈ ਜਿਹੜਾ BEd ਮਾਸਟਰ ਹੈ ਉਹਦੀ 18 ਹਜ਼ਾਰ ਬਣਦੀ ਹੈ, ਜੇ ਉਹਦੀ ਪੂਰੀ ਸਰਜਰੀ ਹੋਵੇ 47 ਹਜ਼ਾਰ ਬਣਦੀ ਹੈ, ਔਰ 47 ਹਜ਼ਾਰ ਦਾ ਡਾਕਟਰ ਨੂੰ ਦਿੰਦੇ ਨੇ 50 ਹਜ਼ਾਰ ਤਾਂ ਇੰਨਾ ਸੌਖਾ ਨਹੀਂ ਹੈ, ਕਿਉਂਕਿ ਅਸੀਂ ਕਈ ਵਾਰ ਐਜੂਕੇਸ਼ਨ ਨੂੰ ਨਾ ਵੀ ਜਮ ਪਤਾ ਨਹੀਂ ਸਭ ਕੁਛ ਐਜੂਕੇਸ਼ਨ, ਜੇ ਐਜੂਕੇਸ਼ਨ ਸਰਕਾਰੀ ਸਕੂਲ ਇੰਨਾ ਕੁਛ ਕਰਦੇ ਹੁੰਦੇ, 8ਵੀਂ ਦੇ ਸਰਕਾਰੀ ਸਕੂਲਾਂ ਦੇ 52% ਬੱਚਿਆਂ ਨੂੰ ਜੇ ਕਹਿ ਦਈਏ 732 ਨੂੰ 5 ਨਾਲ ਤਕਸੀਮ ਕਰਕੇ ਬਕਾਇਆ ਕੱਢੋ ਕਰਨਾ ਨਹੀਂ ਆਉਂਦਾ, 16% ਬੱਚਿਆਂ ਨੂੰ 8ਵੀਂ ਨੂੰ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ, ਸੋ ਸਾਨੂੰ ਇਸ ਗੱਲ ਨੂੰ ਦੇਖਣਾ ਪਏਗਾ। ਦੂਜਾ ਹੈਲਥ ਦੇ ਉੱਤੇ, ਹੈਲਥ ਦੇ ਉੱਤੇ ਬਿਲਡਿੰਗਾਂ 'ਤੇ ਪੈਸੇ ਲਾ ਦਿਓ, ਪਿਛਲੇ ਸਾਲ ਮਨਪ੍ਰੀਤ ਬਾਦਲ ਦੇ ਬਜਟ 'ਚ ਲਿਖਿਆ ਹੋਇਆ ਹੁਣੀ ਸੈਕਟਰੀ ਕੋ ਹੈਲਥ ਡਿਪਾਰਟਮੈਂਟ ਦਾ ਸੀ ਜੀ ਫਲਾਣਾ ਕਰਤਾ, 83 ਕਰੋੜ ਦਵਾਈਆਂ 'ਤੇ ਖਰਚਿਆ ਹੈ, ਜਿਹਦਾ ਮਤਲਬ 27 ਰੁਪਈਏ ਪਰ ਹੈੱਡ ਖਰਚਾ ਕਰਿਆ, 27 ਰੁਪਏ ਪੂਰੇ ਸਾਲ 'ਚ ਦਵਾਈਆਂ 'ਤੇ, 2 ਪੈਰਾਸੀਟਾਮੋਲ ਦੇ ਪੱਤੇ ਆਉਂਦੇ ਨੇ, 23 ਕਰੋੜ ਕਹਿੰਦੇ ਅਸੀਂ ਖਰਚ ਕਰਿਆ ਹੈ ਟੈਸਟਾਂ ਦੇ ਉੱਤੇ, ਉਹ ਆਉਂਦਾ 7 ਰੁਪਈਏ ਪਰ ਹੈੱਡ, ਜੇ 7 ਰੁਪਏ ਦੇ ਵਿੱਚ ਹੀਮੋਗਲੋਬਿਨ ਟੈਸਟ ਨਹੀਂ ਹੁੰਦੀ, ਪਿਸ਼ਾਬ ਟੈਸਟ ਨਹੀਂ ਹੁੰਦਾ, ਸੋ ਅਸੀਂ ਕੀ ਕਰਦੇ ਹਾਂ ਬਿਲਡਿੰਗਾਂ ਦੇ ਉੱਤੇ, ਕਿਉਂਕਿ 19 ਸਾਲਾਂ ਦੀ ਹੈਸਟੇਸ਼ਨ ਕਾਰਪੋਰੇਸ਼ਨ ਬਣਾਈ ਹੋਈ ਹੈ, ਉਹਦੇ 'ਚ ਇੰਜੀਨੀਅਰ ਲੱਗੇ ਹੋਏ ਨੇ, ਉਹ ਚੰਗਾ ਉਹਦੇ 'ਚ, ਉਹ ਆਪਾਂ ਨੂੰ ਪਤਾ ਹੀ ਹੈ ਵੀ ਬਿਲਡਿੰਗ ਵਰਕਸ ਦਾ ਕੀ ਮਤਲਬ ਹੈ। ਸੋ ਸਾਨੂੰ ਹੈਲਥ ਦੇ ਉੱਤੇ ਬਿਲਡਿੰਗਾਂ ਦੇ ਉੱਤੇ ਪੈਸੇ ਦੀ ਗੱਲ ਕਰੀ ਗਈ ਹੈ, ਨਾ ਡਾਕਟਰਾਂ ਦੀ ਭਰਤੀ ਦੀ ਗੱਲ ਕਰੀ ਗਈ ਹੈ, 1186 ਡਿਸਪੈਂਸਰੀਆਂ ਰੂਰਲ ਏਰੀਆ ਨੂੰ ਦਿੱਤੀਆਂ ਹੋਈਆਂ ਨੇ, 800 ਡਾਕਟਰ ਲੱਗਿਆ ਹੋਇਆ, ਉਹ ਜਮ੍ਹਾਂ ਨਹੀਂ ਕੰਮ ਕਰਦੇ ਇਹਨਾਂ ਦੇ ਕਹੇ ਤੋਂ, ਉਹ ਰੂਰਲ ਡਿਪਾਰਟਮੈਂਟ ਉਹਨੂੰ ਦੇਣ ਨੂੰ ਤਿਆਰ ਨਹੀਂ ਵਾਪਸ, ਕਿਉਂਕਿ 40-80 ਹਜ਼ਾਰ ਰੁਪਇਆ 80 ਲੱਖ ਰੁਪਇਆ ਮਹੀਨੇ ਦਾ ਗੈਰ ਹਾਜ਼ਰੀ ਦਾ ਪ੍ਰੀਮੀਅਮ ਹੈ, ਅਤੇ ਉਹ ਕਹਿੰਦੇ ਤੁਸੀਂ ਇਹਨਾਂ ਤੋਂ ਕੀ ਕਰਾਓਗੇ, 5 ਸਾਲ 'ਚ ਇਹਨਾਂ ਨੂੰ ਵਾਪਸ ਕਿਉਂ ਨਹੀਂ ਲੈ ਰਹੀ, ਟੀਚਰ ਦਾ ਵਾਪਸ ਭੇਜਤੇ, ਕਿਉਂਕਿ ਉਹਨਾਂ ਟੀਚਰਾਂ ਨੂੰ ਪੈਸਾ ਨਹੀਂ ਮਿਲਦਾ ਸੀ, ਡਾਕਟਰ ਰੱਖਣ ਦਾ ਡਾਕਟਰਾਂ ਵਾਸਤੇ ਜ਼ਿਆਦਾ ਸਕਿੱਲ ਦੀ ਲੋੜ ਹੈ, ਮਹਿਕਮੇ ਕੋਲ ਮਹਿਕਮੇ ਕੋਲ ਹੈਗੇ ਨੇ ਸਿਵਲ ਸਰਜਨ ਹੈਗੇ ਨੇ, SMO ਹੈਗੇ ਨੇ, ਸਭ ਕੁਝ ਹੈਗਾ, ਉਹ ਮਹਿਕਮੇ 'ਚ ਡਾਕਟਰ ਅੱਜ ਤੱਕ ਲੈ ਕਿਉਂ ਨਹੀਂ ਸਕੇ, ਉਹ ਕਹਿੰਦੇ ਯਾਰ ਆਪਾਂ ਦੋਨੇ ਇੱਕ ਦੂਜੇ ਉੱਤਰ ਕਾਟੋ, ਮੈਂ ਚੜਾਂ ਵਾਲੀ ਗੱਲ ਰੱਖੋ, ਹੁਣ ਜੋ ਹੋ ਗਿਆ ਸੋ ਹੋ ਗਿਆ, ਚਲੋ ਸਾਨੂੰ ਕਿ ਅਸੀਂ ਕੀ ਕਰ ਰਹੇ ਹਾਂ, ਅਸੀਂ ਅੰਨੇ CSC ਅੰਨੇ ਫਲਾਣੇ 427 PHC ਨੇ ਕਹਿੰਦੇ 212 ਤੇ 24x12 ਅਸੀਂ ਸਰਵਿਸ ਦਿੰਦੇ ਹਾਂ, ਉਹਨਾਂ 212 'ਚ ਦੱਸ ਦੇਣ ਕਿੰਨਿਆਂ ਦੇ ਉੱਤੇ ਇੱਕ ਵੀ ਡਾਕਟਰ ਉਪਲਬਧ ਨੇ। ਚਲੋ ਸਰ, ਡਾਕਟਰ ਸਾਹਿਬ ਤੁਹਾਡੇ ਸਵਾਲ ਬੜੇ ਇੰਪੋਰਟੈਂਟ ਹੈ ਸਰ, ਮੈਂ ਤਾਂ ਰੋਕਣਾ ਨਹੀਂ ਚਾਹੁੰਦਾ ਗਾ, ਪਰ ਕੀ ਕਰਾਂ, ਸਮਾਂ ਜਿਹੜਾ ਉਹ, ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ ਸਰ, ਬਜਟ 'ਚੋਂ ਪੰਜਾਬ ਦੇ ਪੱਲੇ ਕੀ ਪਿਆ, ਇੱਕ ਹੋਰ ਛੋਟਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਆਖਰੀ ਹਿੱਸੇ ਵਿੱਚ ਆਵਾਂਗੇ ਅਸੀਂ। ਕਰਜ਼ੇ ਡੁੱਬੇ ਪੰਜਾਬ ਨੂੰ ਮਨਪ੍ਰੀਤ ਬਾਦਲ ਦੇ ਆਖਰੀ ਬਜਟ ਨੇ ਕਿੰਨਾ ਬਚਾਇਆ? ਅਮਨਪ੍ਰੀਤ ਜੀ, 2022 ਦੇ ਲਈ ਇਸ ਬਜਟ ਦੇ ਵਿੱਚ ਤੁਹਾਨੂੰ ਕੁਝ ਇਹੋ ਜਿਹਾ ਦਿਖਿਆ ਕਿ ਜੇ ਕਿਸਾਨ ਸੰਘਰਸ਼ ਦਾ ਕੋਈ ਫੈਸਲਾ ਉਹਨਾਂ ਦੇ ਮੁਤਾਬਕ ਹੁੰਦਾ, ਕਿਸਾਨਾਂ ਦੇ ਮੁਤਾਬਕ, ਸਰਕਾਰਾਂ ਦੇ ਮੁਤਾਬਕ ਨਹੀਂ, ਤਾਂ 2022 ਵਿੱਚ ਇਸ ਬਜਟ ਦਾ ਪੰਜਾਬ ਕਾਂਗਰਸ ਨੂੰ ਕੋਈ ਫਾਇਦਾ ਮਿਲ ਸਕਦਾ? ਅਮਨਪ੍ਰੀਤ ਜੀ, ਜੀ ਬਹੁਤ ਸੀਮਿਤ ਪੱਧਰ ਤੇ ਇਸ ਬਜਟ ਦਾ ਪੰਜਾਬ ਕਾਂਗਰਸ ਨੂੰ ਫਾਇਦਾ ਮਿਲੇਗਾ, ਲੇਕਿਨ ਉਸ ਦੇ ਨਾਲ ਦੀ ਨਾਲ ਇਹ ਕਿ ਪੰਜਾਬ ਕਾਂਗਰਸ ਨੂੰ ਤਾਂ ਫਾਇਦਾ ਮਿਲੇਗਾ, ਲੇਕਿਨ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇਹਦਾ ਫਾਇਦਾ ਨਹੀਂ ਮਿਲਣਾ,
क्योंकि इस बजट दे विच पंजाब दा जिहड़ा सब तो वड्डा सवाल है मनुखी पूंजी दा विकास ਉਹ ਬਜਟ ਦਾ ਸਵਾਲ ਬਿਲਕੁਲ ਨਿਰਧਾਰਿਤ ਹੈਗਾ। ਮੈਂ ਇੱਕ ਮਿੰਟ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਮਾਂਟਿਕ ਆਹਲੂਵਾਲੀਆ ਲਿਖਦੇ ਨੇ ਕਿ ਮਿਲਟਨ ਫਰੀਡਮੈਨ ਜਿਹੜੇ ਉਹਨਾਂ ਕੋਲ ਆਏ ਕਿਸੇ ਜ਼ਮਾਨੇ ਦੇ ਵਿੱਚ, ਉਹਨਾਂ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਤੁਸੀਂ ਹਰ ਵੇਲੇ ਪੈਸੇ ਦੀ ਕਮੀ ਦਾ ਰੋਣਾ ਰੋਂਦੇ ਹੋ, ਤੁਸੀਂ ਮਨੁੱਖੀ ਪੂੰਜੀ ਦੀ ਕਮੀ ਬਾਰੇ ਵੀ ਸੋਚਿਆ ਕਦੀ? ਸੋ ਅੱਜ ਵੀ ਸਾਡਾ ਇਹ ਸਵਾਲ ਬਿਲਕੁਲ ਰੈਲੇਵੈਂਟ ਹੈਗਾ ਕਿ ਪੰਜਾਬ ਸਰਕਾਰ ਹਰ ਵੇਲੇ ਅਸੀਂ ਇੱਕੋ ਗੱਲ ਕਰਦੇ ਹਾਂ ਪੰਜਾਬ ਕੋਲ ਪੈਸੇ ਹੈ ਨਹੀਂ, ਪੰਜਾਬ ਸਰਕਾਰ ਕੋਲ ਪੈਸੇ ਹੈ ਨਹੀਂ, ਪਰ ਪੰਜਾਬ ਸਰਕਾਰ ਕੋਲ ਪੰਜਾਬ ਦੇ ਲੋਕਾਂ ਦਾ ਮਨੁੱਖੀ ਪੂੰਜੀ ਦਾ ਵਿਕਾਸ ਹੋ ਰਿਹਾ ਜਾਂ ਨਹੀਂ ਹੋ ਰਿਹਾ? ਇਹ ਜ਼ਿਆਦਾ ਮਹੱਤਵਪੂਰਨ ਸਵਾਲ ਹੈ। ਸੋ ਇਹ ਬਜਟ ਸਰਕਾਰ ਦਾ ਚੋਣ ਮਨੋਰਥ ਨੂੰ ਤਾਂ ਪੂਰਾ ਕਰੇਗਾ, ਲੇਕਿਨ ਆਮ ਲੋਕਾਂ ਦੇ ਵਾਸਤੇ ਇਹ ਬਜਟ ਜਿਹੜਾ ਉਹਦੇ ਵਿੱਚ ਕੋਈ ਜ਼ਿਆਦਾ ਇਹਦੇ 'ਚ ਵਿਕਾਸ ਦਾ ਦ੍ਰਿਸ਼ਟੀਕੋਣ ਨਜ਼ਰ ਨਹੀਂ ਆਉਂਦਾ। ਵਿਕਾਸ ਦਾ ਜੋੜ ਤੋੜ ਤਾਂ ਹੈ, ਲੇਕਿਨ ਵਿਕਾਸ ਦਾ ਇੱਕ ਵਿਜ਼ਨ ਜਿਹੜਾ ਉਹ ਇਹਦੇ 'ਚ ਨਜ਼ਰ ਨਹੀਂ। ਬੜਾ ਇੰਪੋਰਟੈਂਟ ਪੁਆਇੰਟ ਚੱਕਿਆ ਤੁਸੀਂ ਅਮਨਪ੍ਰੀਤ, ਮਨੁੱਖੀ ਪੂੰਜੀ ਦਾ। ਰਾਜੀਵ ਖੋਸਲਾ ਜੀ, ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ। ਰਾਜੀਵ ਖੋਸਲਾ ਜੀ, ਮਨਪ੍ਰੀਤ ਸਿੰਘ ਬਾਦਲ ਦੇ ਕੋਲ ਕਿੰਨੀਆਂ ਸੰਭਾਵਨਾਵਾਂ ਸੀ ਕਿ ਉਹ ਬਜਟ ਦੇ ਵਿੱਚ ਕੀ ਕੁਛ ਰੱਖ ਦਿੰਦੇ? ਕਿਉਂਕਿ ਕਰਜ਼ੇ 'ਚ ਡੁੱਬਿਆ ਪੰਜਾਬ ਹੈ। ਮਨਪ੍ਰੀਤ ਬਾਦਲ ਤਾਂ ਇਹ ਕਹਿੰਦੇ ਆ ਕਿ ਸਾਨੂੰ ਜਦੋਂ ਮਿਲਿਆ 31,000 ਕਰੋੜ ਦਾ CCL ਮਿਲਿਆ, ਉਹ ਇਹ ਕਹਿੰਦੇ ਆ ਕਿ 8,000 ਕਰੋੜ ਤੋਂ ਵੱਧ ਦੀਆਂ ਦੇਣਦਾਰੀਆਂ ਸਾਨੂੰ ਮਿਲੀਆਂ। ਜਦੋਂ ਇਹ ਗੱਲਾਂ ਕਹਿਣ ਤਾਂ ਉਦੋਂ ਮਨਪ੍ਰੀਤ ਬਾਦਲਾਂ ਦੀ ਮਜਬੂਰੀ ਵੀ ਦੱਸ ਜਾਂਦੇ ਆ ਖੋਸਲਾ ਸਾਹਿਬ, ਪਰ ਉਹ ਇਹ ਕਦੇ ਨਹੀਂ ਦੱਸਦੇ ਕਿ ਉਹਨਾਂ ਸਰਕਾਰਾਂ 'ਚ ਉਹਨਾਂ ਨੇ ਵੀ ਕੰਮ ਕੀਤਾ ਹੋਇਆ। ਖੋਸਲਾ ਜੀ, ਮੈਂ ਦੋ ਪੁਆਇੰਟਸ ਲੈਣਾ ਚਾਹੁੰਦਾ ਜੀ ਇਹਦੇ 'ਚ, ਬਹੁਤ ਛੋਟੇ ਛੋਟੇ ਪੁਆਇੰਟਸ। ਮੈਨੂੰ ਪਤਾ ਵੀ ਟਾਈਮ ਦੀ ਜਿਹੜੀ ਇਹ ਬਹੁਤ ਇਸ ਵੇਲੇ ਕਿੱਲਤ ਹੈ। ਪਹਿਲੀ ਚੀਜ਼ ਜਿਹੜੀ ਹੈ ਵੀ ਐਗਰੀਕਲਚਰ ਡਾਇਵਰਸੀਫਿਕੇਸ਼ਨ ਦੇ ਉੱਤੇ ਉਹਨਾਂ ਨੇ ਸਿਰਫ 200 ਕਰੋੜ ਰੁਪਈਆ ਰੱਖਿਆ ਕ੍ਰੋਪ, ਜਿਹੜੀ ਐਗਰੀਕਲਚਰ ਦੀ ਡਾਇਵਰਸੀ ਕ੍ਰੋਪ ਡਾਇਵਰਸੀਫਿਕੇਸ਼ਨ ਨੂੰ ਲੈ ਕੇ, ਉਹਦੇ ਉੱਤੇ ਹੋਰ ਰੱਖਿਆ ਜਾ ਸਕਦਾ ਸੀ। ਉਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਦੂਰ ਹੋ ਸਕਦੀਆਂ। ਮੈਂ ਸਿਰਫ ਇੰਨਾ ਹਿੰਟ ਦੇਣਾ ਚਾਹੁੰਦਾ ਕਿਉਂਕਿ ਉਹ ਅਲੱਗ ਇੱਕ ਆਪਣੇ ਆਪ 'ਚ ਚਰਚਾ ਦਾ ਵਿਸ਼ਾ ਹੈ। ਦੂਜੀ ਚੀਜ਼ ਜਿਹੜੀ ਹੈ, ਜਿਹੜਾ ਤੁਸੀਂ ਗੱਲ ਕੀਤੀ, ਇੱਕ ਹਰਸ਼ਮੈਨ ਨੇ ਸਟ੍ਰੈਟੇਜੀ ਦਿੱਤੀ ਸੀ, ਪੁਰਾਣੇ ਇਕੋਨਮਿਸਟ ਹੋਏ ਆ, ਉਹ ਕਹਿੰਦੇ ਵੀ ਜਦੋਂ ਇੱਦਾਂ ਦੀ ਸਮੱਸਿਆ ਆ ਜਾਵੇ ਕਿਸੇ ਵੀ ਮੁਲਕ ਦੇ ਕੋਲ ਤਾਂ ਉਹਨਾਂ ਨੂੰ ਕਰਨਾ ਕੀ ਚਾਹੀਦਾ, ਇੱਦਾਂ ਦੇ ਜਿਹੜੇ ਸੈਕਟਰਸ ਹੁੰਦੇ ਨੇ, ਕੁਝ ਸੈਕਟਰ ਇੱਦਾਂ ਦੇ ਕੋਰ ਸੈਕਟਰਸ ਹੁੰਦੇ ਆ, ਉਹਨਾਂ ਦੇ ਉੱਤੇ ਖਰਚਾ ਕਰਨ। ਉਹ ਕੋਰ ਸੈਕਟਰਸ ਆਪਣੇ ਆਪ ਐਂਸਲਰੀ ਸੈਕਟਰਸ ਜਿਹੜੇ ਨੇ ਉਹਨਾਂ ਨੂੰ ਉੱਤੇ ਲੈ ਕੇ ਜਾਂਦੇ। ਜਦੋਂ ਆਪਾਂ ਕੋਨ ਦੀ ਗੱਲ ਕਰਦੇ, ਕੋਨ ਦੇ ਤਰੀਕੇ ਦੇ ਨਾਲ 2-4 ਸੈਕਟਰਸ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਉੱਤੇ ਖਰਚਾ ਕਰਨ, ਔਰ ਉਹ ਆਪਣੇ ਆਪ ਉਹ ਥੱਲੜੇ ਵਾਲੇ ਜਿਹੜੇ ਬਾਕੀ ਸੈਕਟਰਸ ਆ ਉਹਨਾਂ ਨੂੰ ਉੱਤੇ ਲੈ ਕੇ ਜਾਂਦੇ। ਮੇਰੇ ਖਿਆਲ ਨਾਲ ਉਹ ਮਿਸਿੰਗ ਹੈਗਾ ਇਹਦੇ 'ਚ, ਕਿਤੇ ਨਹੀਂ ਆਇਆ। ਠੀਕ ਹੈ, ਡਾਕਟਰ ਗਰਗ। ਸਰ, ਅਮਨਪ੍ਰੀਤ ਹਰਾ ਨੇ ਜਿਹੜਾ ਸਵਾਲ ਚੁੱਕਿਆ ਮਨੁੱਖੀ ਪੂੰਜੀ ਵਾਲਾ, ਮੈਂ ਇਸ ਨੂੰ ਥੋੜ੍ਹਾ ਜਿਹਾ ਜੋੜ ਕੇ ਪੇਸ਼ ਕਰ ਰਿਹਾ। ਮਨੁੱਖੀ ਪੂੰਜੀ ਦੇ ਬਾਰੇ ਉਹ ਕਹਿੰਦੇ ਬਜਟ ਵਿੱਚ ਸਾਨੂੰ ਕੁਛ ਨਹੀਂ ਦਿਖਦਾ ਪਿਆ, ਬਜਟ ਵਿੱਚ ਕੀ ਕਹਿੰਦੇ ਸਰਕਾਰ ਦੀਆਂ ਨੀਤੀਆਂ ਵਿੱਚ ਕੁਛ ਨਹੀਂ ਦਿਖਦਾ ਪਿਆ, ਉਹਨੇ ਪਿਛਲੀਆਂ ਸਰਕਾਰਾਂ ਵੀ ਗਿਣਾਤੀਆਂ ਨਾਲ ਹੀ। ਡਾਟ ਗਰਗ, ਇਸ ਬਜਟ ਵਿੱਚੋਂ ਵੋਟ ਬੈਂਕ ਦਿਖਦਾ ਪਿਆ? ਨਹੀਂ, ਇਹਨਾਂ ਨੇ ਕੋਸ਼ਿਸ਼ ਬੇਸ਼ਕ ਵੋਟ ਬੈਂਕ ਦੀ ਕਰੀ ਹੋਵੇ। ਵੋਟ ਤਾਂ ਇਹਨਾਂ ਨੂੰ ਵੈਸੇ ਹੀ ਮਿਲ ਜਾਣੀਆਂ, ਜਿੱਦਾਂ ਬਾਕੀ ਆਪਾਂ ਨੂੰ ਵੋਟਾਂ ਤਾਂ ਹੁੰਦੀਆਂ ਕੰਪੈਰੀਟਿਵ ਸਿਚੁਏਸ਼ਨ ਦੇ ਵਿੱਚ, ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਦਾ ਹਾਲ ਆਪਾਂ ਨੂੰ ਪਤਾ ਹੀ ਆ, ਇੱਕ ਤਾਂ ਬਹੁਤੀਆਂ ਖੱਕੜੀ ਕਰੇਲੇ ਹੋਈ ਪਈ ਹੈ, ਦੂਜੀ ਵੀ ਖੱਕੜੀਆਂ ਕਰੇਲੇ ਵਰਗੀ ਹੈ, ਪਰ ਫਿਰ ਵੀ ਉਹਨਾਂ ਦਾ ਪ੍ਰਭਾਵ ਹੈਗਾ। ਤੀਜੀ ਨੂੰ ਵੈਸੇ ਹੀ ਨਹੀਂ ਕੋਈ ਪੁੱਛਣਾ ਕਿਸੇ ਨੇ, ਹੁਣ ਉਹਨਾਂ 'ਚ ਵੈਸੇ ਜਿਹੜੇ ਬੈਠੇ ਨੇ ਉਹਨਾਂ ਦਾ ਵੀ ਘਰਾਓ ਹੋਈ ਜਾ ਰਿਹਾ। ਸੋ ਇਹ ਤਾਂ ਇਹ ਬਾਈ ਪ੍ਰੋਕਸੀ ਜਿੱਤ ਜਾਣਾ। ਦੂਜੀ ਗੱਲ ਮੈਂ ਇਹਦੇ 'ਚ ਇਹ ਜ਼ਰੂਰ ਕਹਾਂਗਾ, ਮਨੁੱਖੀ ਪੂੰਜੀ ਕਦੇ 1 ਸਾਲ 'ਚ ਡਿਵੈਲਪ ਨਹੀਂ ਹੁੰਦੀ। ਮਨੁੱਖੀ ਪੂੰਜੀ ਨੂੰ ਤਾਂ ਪਿਛਲੇ 30 ਸਾਲਾਂ ਤੋਂ ਇਗਨੋਰ ਕਰਿਆ ਜਾ ਰਿਹਾ ਹੈ, ਅਤੇ ਜਿਹੜੇ ਉਹ ਮਨੁੱਖੀ ਪੂੰਜੀ ਡਿਵੈਲਪ ਕਰਨ 'ਚ ਵੀ ਲੱਗੇ ਹੋਏ ਨੇ, ਜ਼ਿੰਮੇਵਾਰੀ ਉਹਨਾਂ ਦੀ ਵੀ ਹੈ। ਉਹਨਾਂ ਨੇ ਵੀ, ਤੁਸੀਂ ਕਿਸੇ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਮੈਡੀਕਲ ਕਾਲਜਾਂ 'ਚ, ਇੰਜੀਨੀਅਰਿੰਗ ਕਾਲਜਾਂ 'ਚ, ਜਿਹੜੇ ਸਰਕਾਰੀ ਨੇ, ਛੱਡੋ ਪ੍ਰਾਈਵੇਟ ਕੀ ਕਰਦਾ, ਪ੍ਰਾਈਵੇਟ ਨੇ ਤਾਂ ਦੁਕਾਨਾਂ ਹੀ ਖੋਲ੍ਹੀਆਂ ਹੋਈਆਂ ਨੇ, ਉਹਨਾਂ 'ਚ ਜਾ ਕੇ ਸਟੱਡੀ ਕਰ ਲਓ। ਸਾਨੂੰ ਆਪ ਨੂੰ ਵੀ ਆਪਦੀ ਮੰਜੀ ਥੱਲੇ ਸੋਟਾ ਫੇਰਨ ਦੀ ਲੋੜ ਹੈ ਵੀ ਇਹ ਹੋ ਕਿਉਂ ਰਿਹਾ ਇਸ ਤਰ੍ਹਾਂ। ਮਨੁੱਖੀ ਪੂੰਜੀ ਡਿਵੈਲਪਰ ਦਾ ਮਤਲਬ ਵੀ ਡਿਗਰੀ ਦਾ ਨਹੀਂ, ਅੱਜ PhD ਕਰੀ ਹੋਈ ਬੰਦਾ ਹੁੰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ, 1 ਮਿੰਟ, ਅੱਧਾ ਮਿੰਟ ਹੀ ਲਵਾਂਗਾ ਜੀ। ਰਿਸਰਚ ਪੇਪਰ ਪੇਸ਼ ਕਰਿਆ ਜਾ ਰਿਹਾ ਜੀ, ਸਰਪੰਚ ਨੂੰ ਮਨਰੇਗਾ ਦੀ, ਸਰਪੰਚ ਨੂੰ ਮਿਨੀਮਮ ਵੇਜ ਨਹੀਂ ਪਤਾ ਮਨਰੇਗਾ ਦੇ ਉੱਤੇ। ਮਨਰੇਗਾ ਦਾ ਐਕਟ ਨਹੀਂ ਪੜਿਆ ਜਿਹਨੇ ਰਿਸਰਚ ਕਰੀ ਹੈ, ਤੇ ਉਹਨੂੰ ਖੁਦ ਮਿਨੀਮਮ ਵੇਜ ਨਹੀਂ ਪਤਾ, ਉਹ ਸਰਪੰਚ ਤੋਂ ਆਸ ਹੈ। PGI ਦੀ ਡਾਕਟਰ ਪੇਸ਼ ਕਰ ਰਹੀ ਹੈ ਕਿ ਕੈਂਸਰ ਦੀਆਂ ਨਿਸ਼ਾਨੀਆਂ ਨਹੀਂ ਪਤਾ ਮਰੀਜ਼ ਨੂੰ, ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ, ਤੇ ਜਿਹਨਾਂ ਦੇ ਕੋਲ ਘਰ ਵਾਲਿਆਂ ਨੂੰ, ਉਹਨੂੰ ਖੁਦ ਨਹੀਂ ਪਤਾ ਜਿਹਨੇ ਰਿਸਰਚ ਕਰੀ ਹੈ ਵੀ ਨਿਸ਼ਾਨੀਆਂ ਕੀ ਨੇ। ਸੋ ਅਸੀਂ, ਸਾਡੇ ਐਕਸਪਰਟ ਕੀ ਨੇ? ਮੈਂ ਐਕਸਪਰਟ ਹਾਂ, ਮੈਂ ਜੋ ਮਰਜ਼ੀ ਕਹਿਣਾ, ਸਾਨੂੰ ਇਹ ਤੋਟਾ ਪੈਣਾ। ਮੈਮ ਤੁਸੀਂ ਬਾਦਲ ਨੇ ਕੀ ਕਰਿਆ, ਮੈਂ ਕਹਾਂਗਾ ਦੋ ਪੋਜ਼ਿਟਿਵ ਗੱਲਾਂ ਕੀ ਨੇ ਜੀ। 25 ਲੱਖ ਬੰਦਿਆਂ ਨੂੰ ਪੈਨਸ਼ਨ ਦੇ ਵਿੱਚ, 25 ਲੱਖ ਕਰਿਆ ਉਹਨਾਂ ਨੇ, 19 ਲੱਖ ਤੋਂ ਵੱਧ ਕੇ ਹੋ ਗਿਆ। 25 ਲੱਖ ਬੰਦਿਆਂ ਨੂੰ ਜੇ ਪੈਨਸ਼ਨ ਮਿਲਦੀ ਹੈ, ਜਿਹੜੇ ਜਮਾਂ ਹੀ, ਠੀਕ ਹੈ, ਤੁਹਾਨੂੰ ਐਸ ਖੋਸਲ ਸਾਹਿਬ ਨੇ ਠੀਕ ਕਿਹਾ, ਕੋਰ ਸੈਕਟਰ ਤੁਹਾਨੂੰ ਡਿਵੈਲਪ ਕਰਨੇ ਪੈਂਦੇ ਨੇ, ਪਰ ਇਕੱਲਾ ਕੋਰ ਸੈਕਟਰ ਡਿਵੈਲਪ ਕਰਦੇ ਕਰਦੇ ਜੇ ਪਹਿਲਾਂ ਹੀ ਬੰਦਾ ਉਂਝੀ ਮਰ ਰਿਹਾ ਭੁੱਖ ਨਾਲ, ਉਹਨੂੰ ਵੀ ਦੇਖਣਾ ਪੈਂਦਾ। ਸੋ ਕੋਰ ਸੈਕਟਰ ਡਿਵੈਲਪ ਕਰੋ ਨਾਲ ਭੁੱਖ ਨਾਲ ਵਰਜਿਆਂ ਨੂੰ। ਉਹਨੇ 25 ਲੱਖ ਬੰਦਿਆਂ ਨੂੰ 750 ਤੋਂ 1500 ਦੀ ਪੈਨਸ਼ਨ ਕਰੀ ਹੈ, ਜਿਹੜੇ
बिजली का जी सबसिडी दी जा रही थी उन्होंने बरकरार रखे इनू इन्ना नैगेटिव तो औरतों अज 8 मार्च का दिन से औरतों मुफ्त बस सर्विस मतलब गरीब न ही बस सर्विस क्योंकि अमीर तो चढ़ते नहीं उन्होंने बसा चो तो कर रहे हैं मुफ्त सर्विस देने का मतलब है भी 48 करोड़ 40 लाख फीमेल 1 करोड़ 50 लाख टोटल है 48 लाख वो 8 लाख 3 साल तक दच्चियां कड़ दो 3 साल तो बाद किराया अद्धा लगता ही है उन्होंने काफ़ी रा रिश्वत नहीं चली बजीन तो नहीं होना पे गल नहीं करते करनी चाहिए ठीक है गिल साहब एक आखिरी पॉइंट तुरंत लाना चाहना गिल साहब एक ध्यान रखा गया डॉक्टर बाबा भीम साहब अंबेदकर उन्होंने जिक्र किया गया तो जिक्र करते नाल किया गया 100 करोड़ रुपया रखा जा रहा है म्यूजियम के लिए कपूरथला च बनेगा गिल साहब इसका मतलब की है माड़ा समझा दो सर मैनू समझ नहीं आई पंजाब दियां सारियां सरकारां ने एक बड़ी दिलचस्प इन्हां दी जिहदे बारे मैं एक रिसर्च पेपर भी लिखिया सी पॉलिटिक्स ऑफ मैमरी एंड मोनूमेंटैलिटी के किवें अलग अलग आईकॉन्स ने जिहड़े पंजाब दे उन्हां नूं इन्हां ने बन्निया होया म्यूजियम्स दे विच और सारा कुछ इस म्यूजियम दे बड़ा स्वागत योग कदम है और लोग खुद वेख सकणगे डॉक्टर अंबेडकर दे जीवन बारे लेकिन एक इहदे विच समस्या भी है समस्या यह है कि जदों इह म्यूजियम बनेगा तो उन्हां दे सारे जीवन संघर्ष की जदों चर्चा होगी तो डॉक्टर अंबेडकर दे नाल कांग्रेस ने जो हशर किया सी उन्हां दा उन्हां दा जिवें कि काफ़ी उन्हां दीआं पोलीटिकल पार्टियां का भी इत्थे मास्टर गुरबंता सिंह ने विरोध किया और ईवन पंडित जवाहर लाल नहरू ने उन्हां दे विरुद्ध जिहड़ियां चोणां लड़वाइयां मुंबई मलाड दे एरिया दे विच और वह सारिया चीज़ा भी इतों के इतिहास का जो हिस्सा बन गई तो कांग्रेस वास्ते एक एम्बेरसमेंट वाली सिचुएशन जरूर बनेगी क्योंकि इतिहास बड़ी एक जटिल चीज़ होंदा इहदे चों सारिया चंगिया माड़िया चीज़ा सामने आउंदियां ने। बहुत धन्यवाद गिल साहब तुहाडा डाटा करक तुहाडा बहुत धन्यवाद डॉक्टर रजीव खोसला तुहाडा बहुत धन्यवाद तुहाडे कोले बड़े पॉइंट सी जिहड़े असीं होर लै सकदे सी पर वक्त की नजाकत के हिसाब नाल सानूं चलना पैंदा पर कर्जे च डुब्बे पंजाब नूं मनप्रीत बादल दे आखिरी बजट ने किन्ना बचाया ये सारे पैनलिस्ट ने तुहाडे सामने सब कुछ दस दिता है पॉलिटिक्स की इहदे पिछे इहदे पिछे पंजाब दे लई प्लान की हैगा तो जिहड़ा वड्डा सवाल इहदे विच खड़ा होया मनुखी पूंजी पर मनुखी पूंजी का जिवें डॉक्टर गर्ग ने जिक्र किया कि मनुखी पूंजी नूं एक बजट के नाल नहीं बचाया जा सकता उस तो पहला जिहड़ियां सरकार दीआं पॉलिसीज़ हैं उन्होंने सवाल खड़े होंदे पे आ यही सवाल है डॉक्टर मिस्टर अमनप्रीत गिल ने खड़ा किया डॉक्टर राजीव खोसला जो अंकड़े में समझाते हैं कि कर्जा किन्ना साढ़े ते उस करजे के विचाले साड़ी प्लानिंग की हैगी है उदो सवाल साढ़े सामने खड़ा हुंदा सवाल साढ़े सामने ये खड़ा हुंदा कि असी सब तो महंगी बिजली असी लै रहे हैं उन ते साडा पैसा असी खर्च कर रहे हैं वैट आ जिहड़ा असी किन्ना भरते पे पेट्रोल डीजल ते सानू भी सोचना पवेगा तो इस वधदे चढ़दे पंजाब दे विचाले खुशहाल पंजाब दे विचाले महंगाई दे मामले विच सरकारां की करदियां उस ते सारयां दी नज़र होनी चाहीदी है बजट तां असल विच उह हुंदा आम आदमी दा बजट हुंदा जिहड़ा लोकां दी गल सुणे ते जिवें डॉक्टर गर्ग ने अखीर विच कहा कि मनप्रीत बादल ने कुछ एक दो कम चंगे भी किए आ जिन्हों सानू इग्नोर नहीं करना चाहिए गा ये सफ़र वाला उन्होंने जिक्र किया तो इस तो बाद बुढ़ापा पेंशन का जिक्र करते पे आ पर कुल मिला के सवाल सारे पंजाब दा तो इस पंजाब दे विच सवाल सब तो वड्डा नौजवान का तो उस नौजवान नूं इस बजट ने की दिता क्योंकि साढ़े लई तां भविख नौजवान है तो वह नौजवान सारिया चर्चावां सुने सारा बजट पढ़े उस तो बाद फैसला करे पंजाब की सरकार पंजाब की सत्ता पंजाब का सिस्टम उन्होंने की दे रहा बहुत धन्यवाद।